द वे फॉरवर्ड इज तुहाडा बहुत बहुत स्वागत है। मैं तुहाडा होस्ट हरजोत सिंह। यूएस प्रेजिडेंशियल इलेक्शन नूं एक महीने तो भी घट टाइम रह गया है और असी अज अपने दो गेस्ट नूं इनवाइट किया है सानू दसन लई कि किथे चल रही है इलेक्शन दा प्रोसेस, किथे पहुंची है यू नो दोनों डिफरेंट कैंपेन्स और की इस दे विच इशूज इनवॉल्व हन। अज जो साडे दो गेस्ट हैगे वो हैगे इंदरजीत सिंह काली राय जी, जिन्हां नूं तुसी बाखूबी जानते हो, वह पहले भी शो ते आ चुके हैं और आप एक बड़ा सक्सेसफुल टॉक शो होस्ट कर दें, लेट्स टॉक अमेरिका। और साडे नाल मौजूद हैं परवाज वर्क जी, जो अगेन साडे एक पॉलिटिकल कॉन्ट्रीब्यूटर हैं। इंदरजीत जी, काल राय जी, परवाज वर्क जी, तुहाडे दोनों का बहुत बहुत स्वागत है। हाँ जी, इजाजत देने का मौका मिलने का सारा कुछ, थैंक यू जी। थैंक यू अजय जी। यू वेलकम। इंदरजीत जी, असी कुछ हफ्तों पहले गल की सी और तद ये क्वेश्चन सीगा कि किवें प्रेजिडेंट ट्रंप हैंडल करते पे कोविड की सिचुएशन नू, क्या उन्होंने इसनू बाखूबी हैंडल किया है। मैं तुहानू एक जो एक नवी डेवलपमेंट है इस वेले कि जेडे प्रेजिडेंट ट्रंप हैं वो आप इस दे नाल इनफेक्ट होए और जेडे साडे फर्स्ट लेडी हैं, बट मैं तुहानू ये सवाल पूछा उस तो पहले मैं एक कमेंट करना चाहाँगा कि असी वेखिया कि कुछ लोगों ने जब ये न्यूज़ सामने आई है कि प्रेजिडेंट ट्रंप इस वायरस नाल इनफेक्ट होए तो एक बड़ा सैडिस्ट जहाँ उन्होंने इस गल ते रिजॉइस किया कि प्रेजिडेंट ट्रंप नूं इन्फेक्शन हुई है। असी इसकी निंदा करते हाँ, वो साढ़े प्रेजिडेंट हैं, असी उन्हां दी और उन्हां दी सारे परिवार की हैल्थ वास्ते प्रे करते हैं। बट एट द सेम टोकन इंदरजीत जी, मैं तुहानूं ये चीज़ पूछना चाहाँगा कि कोई भी ह्यूमन बीइंग बीमार हो सकता है, प्रेजिडेंट भी बीमार हो सकते हैं। कई साढ़े प्रेजिडेंट्स पहले उन्होंने स्ट्रोक्स भी होए, हार्ट अटैक्स भी होए, उन्होंने अटैक्स भी होए। बीमार होना किसी लेवल तक उन्होंने कंट्रोल नहीं, मगर एक डिजीज़ जो कि एक इन्फेक्शियस डिजीज़ है, जो कि एक कॉन्टैक्ट डिजीज़ है, उसका उन्हों तक पहुँचना क्या यह एक सिक्योरिटी का फेलियर नहीं है? एक्चुअली जे आप सिक्योरिटी फेलियर ते जाने जरूर, जो आपां खबरां मिलदियां सी उहदे विच इह सीगा कि कोई भी इंसान वाइट हाउस दे नेड़े जाना मंगदा है और उन्हां दे कोई उत्थे मीटिंग है, अपॉइंटमेंट है, और कल्ला वाइट हाउस नहीं होर भी किते जिथे उन्होंने जाना आना, उन्होंने कैबिनेट टीम है, वाइट हाउस वर्क टीम है जी, सारियां दी जाने के रोज़ कोविड टैसटिंग होंदी सी। मेरे हिसाब ना यह नहीं हैगा पे वो सिक्योरिटी फेलियर है चाहे कुछ भी है। मैं ये सवाल पूछांगा पे टेस्टिंग किन्नी कामयाब हैगी है, क्या सानू टेस्टिंग दे विच सबूत मिलता हैगा पे कोई पॉजिटिव हैगा कोई नैगेटिव हैगा। जिहड़ा तुसीं पहले ही कहा हैगा पे वायरस है, वायरस जिस दी आपां साल तो कहानी सुनते आए हैं, ये कोई नवी चीज़ हैगी है, नवी डिवेलपमेंट हैगी है, इसकी रीसर्च होनी चाहिए है, इस दे बारे सानू अज की पता हैगा, साल पहला नालों कुछ ज़्यादा ही पता हैगा, पर असी मेरे हिसाब ना आप ये नहीं कह सकते पे जेड़े साडे टेस्ट हैगे ने वो बिल्कुल 100% फूल प्रूफ हैगे ने। सो देयरफॉर ये टेस्ट हुंदे ने, सारा कुछ करदे ने, प्रिकॉशनस उन्हें सारे लए ने, बट द ऑपरचुनिटी फॉर फेलियर इज देयर एंड दिस डेमोंस्ट्रेट्स इट दैट नथिंग इन लाइफ इज 100%। दूसरा जिहड़ा तुसीं कहिंदे सी भी रिजॉइसिंग होई है, उहदे विच तां सिंपल आ पे मेरे हिसाब नाल जो मेरे पेरेंट्स ने मैनूं समझाया सी अपने धर्म बारे, अपने थियोलॉजी कह लो, दुश्मन मरे तां खुशी ना करिए, इह अपने कहावत हैगी आ, इह आपां नूं सोचणा चाहीदा पे अल्टीमेटली तां सज्जणा भी मर जाणा, सो उहदे बीमार होणे ते और हो सकदा मर भी जावे उत्ते खुशी मनाने का सानू कोई मिलना नहीं है, साडा कोई फायदा नहीं है जी। एक्चुअली इट्स अ स्कार ऑन आवर ओन कैरेक्टर। नो दैट्स अ पॉइंट वेल टेकन, आई कंप्लीटली सपोर्ट व्हाट यू आर सेइंग। परवाज जी,
ਇਹ ਪ੍ਰੈਜ਼ੀਡੈਂਟ ਟਰੰਪ ਦਾ ਸਾਰੇ ਵਾਈਟ ਹਾਊਸ ਦਾ ਐਟ ਦਿਸ ਟਾਈਮ ਜਿਸ ਤਰ੍ਹਾਂ ਉਹ ਐਕਸਪੋਜਰ ਹੋਇਆ ਹੈ ਇੱਕ ਵਾਇਰਸ ਨੂੰ, ਕਾਲਰਾਏ ਜੀ ਨੇ ਕਿਹਾ ਕਿ ਟੈਸਟਿੰਗ ਜਿਹੜੀ ਹੈ ਉਹ ਫੂਲ ਪਰੂਫ ਨਹੀਂ ਹੈ, ਬਟ ਜਿਹੜੇ CDC ਜੋ ਪ੍ਰੀਕੋਸ਼ਨਸ ਦੱਸਦੇ ਨੇ ਉਹ ਤਾਂ ਕਾਫੀ ਹੱਦ ਤੱਕ, ਅਗਰ ਕੋਈ ਟੈਸਟ ਨਹੀਂ ਵੀ ਹੋਇਆ, ਬੰਦਾ ਟੈਸਟਡ ਨਹੀਂ ਹੈ, ਉਹ ਵੀ ਅਗਰ ਇਨਫੈਕਟਿਡ ਹੈ ਤਾਂ ਉਸ ਤੋਂ ਬਚਾ ਸਕਦੇ ਨੇ ਇਫ ਯੂ ਨੋ ਦੋਜ਼ ਪ੍ਰੀਕੋਸ਼ਨਸ ਆਰ ਟੇਕਨ। ਇੱਕ ਹਮੇਸ਼ਾ ਇੱਕ ਕੈਲਸਨੈਸ ਦੇਖੀ ਗਈ ਹੈ ਉਨ ਪ੍ਰੀਕੋਸ਼ਨਸ ਨੂੰ ਲੈ ਕੇ, ਉਹਨਾਂ ਨੂੰ ਜੋ ਸਾਇੰਟੀਫਿਕ ਐਡਵਾਈਸ ਸੀ ਨਹੀਂ ਮੰਨਿਆ ਗਿਆ। ਕਿਆ ਤੁਸੀਂ ਇਹ ਫੇਲੀਅਰ ਦੇਖਦੇ ਹੋ, ਇਸ ਨੂੰ ਉਸਦਾ ਰਿਜ਼ਲਟ ਵੇਖਦੇ ਹੋ? ਹਾਂਜੀ, ਮੈਂ ਇਹ ਕਹੂੰਗਾ ਕਿ ਜਿਹੜਾ ਤੁਹਾਡੇ ਪ੍ਰੀਵੀਅਸ ਕੁਐਸਚਨ ਤੇ ਵੀ ਆਉਣਾ ਹੈ, ਇਹਨਾਂ ਨੇ ਜਦੋਂ ਪ੍ਰੈਜ਼ੀਡੈਂਟ ਟਰੰਪ ਨੂੰ ਕੋਰੋਨਾ ਵਾਇਰਸ ਹੋਇਆ ਉਦੋਂ ਮੈਨੂੰ ਇਹ ਉਮੀਦ ਸੀ ਕਿ ਹੁਣ ਸ਼ਾਇਦ ਇਹ ਸੀਰੀਅਸਨੈਸ ਸਮਝ ਸਕਣ ਕਿ ਜਿਹੜੀ ਪ੍ਰੋਬਲਮ ਹੈ ਕਿੰਨੀ, ਇਹ ਬਿਮਾਰੀ ਕਿੰਨੀ ਬੁਰੀ ਹੈ। ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਾਂ ਜਦੋਂ UK ਦੇ ਵਿੱਚ ਬੋਰਿਸ ਜੌਨਸਨ ਨੂੰ ਹੋਇਆ ਸੀਗਾ, ਉਦੋਂ ਪਹਿਲਾਂ ਕਾਫੀ ਬੇਬਾਕ ਹੋ ਕੇ ਗੱਲ ਕਰਦੇ ਹੁੰਦੇ ਸੀਗੇ ਕਿ ਇਹ ਬਿਮਾਰੀ ਕੁਛ ਨਹੀਂ ਹੈਗੀ, ਉਹਨੂੰ ਰਬ ਆਫ ਕਰ ਦਿੰਦੇ ਸੀ, ਇਹਦਾ ਕੋਈ ਚੱਕਰ ਨਹੀਂ ਹੈਗਾ। ਪਰ ਜਦੋਂ ਉਹਨਾਂ ਨੂੰ ਆਪ ਨੂੰ ਹੋਈ, ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਕਿੱਡੀ ਭੈੜੀ ਬਿਮਾਰੀ ਹੈ ਤੇ ਉਹਦੇ ਕੀ ਕੋਨਸੀਕੁਐਂਸ ਹੋ ਸਕਦੇ ਆ, ਉਹਨਾਂ ਦੀ ਟੋਨ ਬਦਲ ਗਈ ਜਦੋਂ ਬਾਹਰ ਆਏ। ਤਾਂ ਮੈਨੂੰ ਉਮੀਦ ਸੀ ਕਿ ਜਦੋਂ ਪ੍ਰੈਜ਼ੀਡੈਂਟ ਟਰੰਪ ਇੱਥੋਂ ਰਿਕਵਰ ਕਰਨਗੇ, ਉਸ ਤੋਂ ਬਾਅਦ ਇਹ ਕਹਿਣਾ ਤਾਂ ਕਮ ਸੇ ਕਮ ਸ਼ੁਰੂ ਕਰ ਦੇਣਗੇ ਕਿ ਭਾਈ ਮਾਸਕ ਪਾ ਲਓ। ਜਿੱਥੇ ਤੱਕ ਗੱਲ ਟੈਸਟਿੰਗ ਦੀ ਹੈ, ਇਹ ਕਦੇ ਵੀ ਕਿਹਾ ਨਹੀਂ ਗਿਆ ਕਿ ਟੈਸਟਿੰਗ 100% ਹੈ। ਜਿਹੜੀ ਕਰੰਟ ਟੈਸਟਿੰਗ ਉਹ 97% ਤੱਕ ਦਾ ਕਿਹਾ ਗਿਆ ਕਿ 97% ਇਹ ਠੀਕ ਹੋ ਸਕਦੀ ਹੈ, 3% ਪੋਸੀਬਿਲਿਟੀ ਹੈ ਕਿ ਗਲਤ ਹੋਵੇ। ਤੇ ਆਪਾਂ ਜੇ ਦੇਖਿਆ ਜਾਈਏ ਕਿ CDC ਨੇ ਗਾਈਡਲਾਈਨਸ ਜਿਹੜੀਆਂ ਦਿੱਤੀਆਂ ਉਹ ਇਹ ਕਿਹਾ, ਵਾਸ਼ਿੰਗਟਨ ਸਟੇਟ ਦੇ ਵਿੱਚ ਜਿਹੜੀਆਂ ਗਾਈਡਲਾਈਨਸ ਹੈ, ਵਾਸ਼ਿੰਗਟਨ ਦੇ ਵਿੱਚ ਜਿਹੜੀਆਂ ਗਾਈਡਲਾਈਨਸ ਹੈਗੀਆਂ DC ਦੇ ਵਿੱਚ, ਉਹ ਇਹ ਹੈ ਕਿ 50 ਬੰਦਿਆਂ ਤੋਂ ਜ਼ਿਆਦਾ ਇਕੱਠੇ ਨਹੀਂ ਹੋਣੇ ਚਾਹੀਦੇ। ਤੇ ਜਿਹੜਾ ਆਪਾਂ ਸੁਪਰ ਸਪ੍ਰੈਡਰ ਇਵੈਂਟ ਦੇਖੀਏ, ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ ਸਾਰਿਆਂ ਨੂੰ ਹੋਇਆ ਹੈ, ਉੱਥੇ 50 ਤੋਂ ਤਾਂ ਬਹੁਤ ਜ਼ਿਆਦਾ ਲੋਕ ਸੀਗੇ, ਤੇ ਇਹਦਾ ਉਹਨਾਂ ਨੇ ਨੈਸ਼ਨਲ TV ਤੇ ਆਇਆ, ਸਾਰੇ ਦੇਖ ਰਹੇ ਸੀਗੇ ਤੇ ਕਿੰਨੇ ਲੋਕ ਸੀਗੇ, ਤੇ ਉੱਥੇ ਕਿਵੇਂ ਕਿਸੇ ਨੇ ਮਾਸਕ ਨਹੀਂ ਪਾਇਆ ਸੀਗਾ, ਉੱਥੇ ਜੱਫੀਆਂ ਪੈ ਰਹੀਆਂ ਸੀ, ਹੱਥ ਮਿਲਾ ਰਹੇ ਸੀ। ਉਹ ਸਾਰੀਆਂ ਚੀਜ਼ਾਂ ਜਿਹੜੀ ਉਹਨਾਂ ਦੀ ਆਪਦੀ ਐਡਮਿਨਿਸਟ੍ਰੇਸ਼ਨ ਦੀ CDC ਨੇ ਕਿਹਾ ਹੈ ਕਿ ਤੁਹਾਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ, ਉਹ ਕੀਤੀਆਂ ਜਾ ਰਹੀਆਂ। ਇਹ ਫੇਲੀਅਰ ਸਟਾਰਟ ਹੁੰਦਾ ਤੇ ਪ੍ਰੈਜ਼ੀਡੈਂਟ ਤੋਂ ਲੈ ਕੇ ਜਿੰਨੇ ਵੀ ਲੋਕ ਉੱਥੇ ਸੀਗੇ ਤੇ ਪੂਰੀ ਐਡਮਿਨਿਸਟ੍ਰੇਸ਼ਨ ਸੀ ਉੱਥੇ, ਇਹ ਉਹਨਾਂ ਸਾਰਿਆਂ ਦਾ ਫੇਲੀਅਰ ਹੈ। ਇੰਦਰਜੀਤ ਜੀ, ਯੂ ਨੋ ਪ੍ਰਭਾਸ ਜੀ ਕਹਿ ਰਹੇ ਕਿ ਜਿਸ ਤਰ੍ਹਾਂ ਬੋਰਿਸ ਜੌਨਸਨ ਸੀਰੀਅਸ ਹੋਏ, ਸ਼ਾਇਦ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੋਈ, ਉਹਨਾਂ ਨੇ ਜ਼ਿਆਦਾ ਸਫ਼ਰ ਕੀਤਾ ਪ੍ਰੈਜ਼ੀਡੈਂਟ ਟਰੰਪ ਨੇ, ਮੇ ਬੀ ਹਿਜ਼ ਰਿਕਵਰ ਵਾਸ ਫਾਸਟਰ ਜਾਂ ਕੋਈ ਅੰਡਰਲਾਈਨਿੰਗ ਇਹੋ ਜਿਹੀ ਤਕਲੀਫਾਂ ਨਹੀਂ ਸੀਗੀਆਂ। ਬਟ ਸਟਿਲ ਜਿਹੜੀ ਕੈਲਸਨੈਸ ਦੀ ਗੱਲ ਹੈ, ਅਗਰ CDC ਤੁਹਾਡੀ ਆਪਣੀ ਉਹ ਮਾਸਕ ਦੀ ਗੱਲ ਕਹਿੰਦੀ ਹੈ, ਹੁਣ ਅਸੀਂ ਇਹ ਦੋ ਡਿਬੇਟਸ ਦੇਖੀਆਂ, ਡਿਬੇਟਸ ਦੇ ਗਰਾਊਂਡ ਰੂਲਸ ਹਨ ਕਿ ਜਿਹੜੇ ਵੀ ਉਸ ਹਾਲ ਵਿੱਚ ਬੰਦੇ ਆਉਂਦੇ ਨੇ ਉਹ ਸਾਰੇ ਮਾਸਕ ਪਾ ਕੇ ਆਉਣ, ਫਿਰ ਵੀ ਅਸੀਂ ਦੇਖਿਆ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਫੈਮਿਲੀ ਹੈ ਅੰਦਰ ਆਉਂਦੇ ਹੀ ਪਹਿਲਾ ਕੰਮ ਕੀਤਾ ਮਾਸਕ ਉਤਾਰਿਆ। ਕੱਲ੍ਹ ਅਸੀਂ ਦੇਖਿਆ ਜਿਹੜੀ ਵਾਈਸ ਪ੍ਰੈਜ਼ੀਡੈਂਟ ਦੀ ਵਾਈਫ ਸੀਗੇ, ਸਿਰਫ ਉਹਨਾਂ ਨੇ ਮਾਸਕ ਨਹੀਂ ਸੀ ਪਾਇਆ, ਬਾਕੀ ਸਭ ਨੇ ਮਾਸਕ ਪਾਇਆ ਸੀਗਾ। ਇਹ ਕੀ ਮੈਸੇਜ ਹੈ, ਮਤਲਬ ਵਾਟਸ ਅ ਰੀਜ਼ਨ ਬਿਹਾਈਂਡ ਦਿਸ? The reason, we live in a country that is free, it is the land of the free, and therefore we each have a liberty and independent rights to choose and do as we wish. Yes, we need to look at what we can do to help others. ਜਿਹੜੀ ਡਿਬੇਟ ਦੀ ਗੱਲ ਕਰਦੇ ਹਾਂ, ਉੱਥੇ ਵੀ ਸਾਰਿਆਂ ਦੀ ਟੈਸਟਿੰਗ ਹੋਈ ਹੈ, ਕੋਈ ਵੀ ਅੰਦਰ ਗਿਆ ਹੈਗਾ, ਮਾਸਕ ਲਗਾਏ ਨੇ, ਸਾਰਾ ਕੁਛ ਹੈ ਜੀ। ਜਿਹੜਾ ਆਪਾਂ ਕਹਿੰਦੇ ਆ ਨਾ ਭਈ 97% ਪੋਜ਼ਿਟਿਵ ਟੈਸਟ ਹੈਗੇ ਨੇ, 3% ਉਹਨਾਂ ਦਾ ਫੇਲੀਅਰ ਆਪਸ਼ਨ ਹੈਗਾ ਜ਼ਰੂਰ, ਬਟ 97 ਇਜ਼ ਪ੍ਰੀਟੀ ਸਕਸੈਸਫੁਲ। ਇਫ ਵੀ ਗੋਇੰਗ ਟੂ ਗੋ ਔਨ ਦਿਸ ਥਿੰਗ, ਦ ਵੇਅਰਿੰਗ ਆਫ ਅ ਮਾਸਕ ਐਟ 97%, ਆਈ ਵਿਲ ਆਰਗਿਊ ਇਟਸ ਨਾਟ ਨੈਸੈਸਰੀ। ਕੈਲੀਫੋਰਨੀਆ ਦੇ ਵਿੱਚ ਜਿਹੜੀ ਇਸ਼ੂਜ਼ ਆਉਂਦੇ ਨੇ ਰਿਡੀਕੂਲਸ ਜਿੱਥੇ ਤਾਈਂ ਹੈਗਾ ਆ, ਕਈ ਜਿਹੜੇ ਸਾਇੰਟੀਫਿਕ ਡੇਟਾ ਤੇ ਅਸੀਂ ਜਾਣਾ ਮੰਗਦੇ ਹਾਂ। ਨਿਊਸਮ ਨੇ ਕਿੰਨਾ ਕੈਲੀਫੋਰਨੀਆ ਦਾ ਪੱਠਾ ਬਿਠਾਇਆ ਇਸੇ ਆਰਗੂਮੈਂਟ ਤੇ। ਪੋਲੀਟੀਕਲੀ ਵੀ ਕੈਨ ਸਟੈਂਡ ਔਨ ਵਨ ਸਾਈਡ ਔਰ ਦੀ ਅਦਰ। ਮਾਈ ਨੈਕਸਟ ਡੋਰ ਨੇਬਰ ਇਜ਼ ਅ ਨੇਲ ਸੈਲਰ, ਉਹਨਾਂ ਦੇ ਬਿੱਲ ਬਿਜਲੀ ਦੇ ਨਹੀਂ ਪੇ ਕਰ ਹੁੰਦੇ, ਉਹ ਮੋਰਗੇਜ ਕਿੱਥੋਂ ਪੇ ਕਰੂਗੇ? ਦੇ ਉਹਨਾਂ ਨੂੰ ਹਫ਼ਤਾ ਹੀ ਹੋਇਆ ਖੁੱਲਿਆਂ ਨੂੰ। ਹੁਣ ਨਿਊਸਮ ਦੀ ਜਿਹੜੀ ਰਿਲੀਸ ਆਈ ਹੈ ਵੀ ਤੁਸੀਂ ਜੇ ਖਾਣਾ ਪੀਣਾ ਵੀ ਕਰਦੇ ਆ, ਵੇਅਰ ਅ ਮਾਸਕ ਇਨ ਬਿਟਵੀਨ ਬਾਈਟਸ, there's some acceptability
there is some ridiculousness. If we're going to ask on Pence why he's not wearing or his close group, just time, apne Fauci, baseball game te gaya si. ਉਹਨੂੰ ਵੀ ਕਈਆਂ ਲੋਕਾਂ ਨੇ ਕੁਐਸਚਨ ਕੀਤਾ ਸੀ, ਇੱਕ ਪਾਸੇ ਤੂੰ ਕਹਿੰਦਾ ਮਾਸਕ ਪਾ, ਦੂਜੇ ਪਾਸੇ ਤੂੰ ਗੇਮ 'ਚ ਬੈਠਾ ਤਾਂ ਉਹ ਕੋਈ ਮਾਸਕ ਨਹੀਂ ਪਾਇਆ, ਉਹਦਾ ਜਵਾਬ ਕੀ ਮਿਲਿਆ ਸੀ? ਦੋਸ ਪੀਪਲ ਨੀਅਰ ਹਿਮ ਆਰ ਹਿਸ ਕਲੋਸ ਫੈਮਿਲੀ, ਦੇ ਵੈਰੀ ਕਲੋਸ, ਦੇ ਟੈਸਟਡ ਆਲ ਦਿਸ ਸਟਫ, ਸੋ ਇਟਸ ਨਾਟ ਨੈਸੈਸਰੀ. ਵੈਨ ਵੀ ਕਮ ਟੂ ਦ ਵਾਈਟ ਹਾਊਸ ਸਿਚੁਏਸ਼ਨ, ਵੈਨ ਵੀ ਕਮ ਟੂ ਦ ਡਿਬੇਟ ਸਿਚੁਏਸ਼ਨ, ਇਟਸ ਦ ਸੇਮ ਆਰਗੂਮੈਂਟ. ਇਫ ਆਲ ਥਰੀ ਆਫ ਅਸ ਵਰ ਇਨ ਦ ਸੇਮ ਰੂਮ, ਵੀ ਗਾਟ ਟੈਸਟਡ, would we wear masks to do what the show we're doing right now? Inderjeet ji, Parvaz ji, assi eh gal continue rakhange ek choti ji break de baad. Tusi vekhte raho The Way Forward. The Way Forward is toda fir to swagat hai. Main toda host Harjot Singh. Parvaz ji, main tonu eh puchna chahanga ki again jo assi unhe gal kiti hai, CDC ਕਹਿੰਦੀ ਹੈ ਕਿ ਮਾਸਕ ਪਾਓ ਅਗਰ ਤੁਸੀਂ ਯੂ ਨੋ ਟੈਸਟ ਹੋਇਆ ਨਹੀਂ ਹੋਇਆ, ਦੇ ਡੋਂਟ ਸੇ ਕਿ ਜਿੱਥੇ ਟੈਸਟ ਹੋਇਆ ਉਹਨਾਂ ਨੂੰ ਪਾਉਣ ਦੀ ਲੋੜ ਨਹੀਂ ਹੈ. ਜਿਵੇਂ ਇਹ ਡਿਬੇਟ ਸੀਗੇ ਉਸਦੇ 'ਚ ਰੂਲ ਸੀਗੇ ਕਿ ਬਈ ਜੋ ਅੰਦਰ ਵੜਦਾ ਉਸ ਹਾਲ ਦੇ ਉਹ ਮਾਸਕ ਪਾ ਕੇ ਆਏ, ਜਿਹੜੀ ਫਸਟ ਫੈਮਿਲੀ ਹੈ ਉਹਨਾਂ ਨੇ ਮਾਸਕ ਨਹੀਂ ਸੀ ਪਾਏ, ਵਾਈਸ ਪ੍ਰੈਜੀਡੈਂਟ ਪੈਂਸ ਦੀ ਵਾਈਫ ਨੇ ਮਾਸਕ ਨਹੀਂ ਸੀ ਪਾਇਆ. ਤੁਸੀਂ ਇਸ ਨੂੰ ਕਿਵੇਂ ਪਰਸੀਵ ਕਰਦੇ ਹੋ? ਇਹ ਕੀ ਕਹਿਣਾ ਚਾਹ ਰਹੇ ਕਿ ਅਸੀਂ ਲਾਅ ਦੇ ਉੱਪਰ ਹਾਂ, ਸਾਡੇ ਉੱਪਰ ਰੂਲਸ ਕੰਮ ਨਹੀਂ ਕਰਦੇ? ਵਾਟ ਇਜ਼ ਅ ਮੈਸੇਜ ਹੇਅਰ? ਆਈ ਫੇਲ ਟੂ ਅੰਡਰਸਟੈਂਡ. ਇਹ ਸੱਚੀ ਗੱਲ ਹੈ, ਬਹੁਤ ਔਖਾ ਹੈ ਸਮਝਣਾ ਕਿ ਕਿਹੜੇ ਥੋਟ ਪ੍ਰੋਸੈਸ ਨਾਲ ਚੱਲ ਰਹੇ ਆ. ਟਰੰਪ ਤਾਂ ਸ਼ੋਅ ਕਰਨਾ ਚਾਹ ਰਹੇ ਆ ਕਿ ਜੇ ਮਾਸਕ ਪਾ ਲੈਣਗੇ ਉਹਨਾਂ ਨੂੰ ਐਂ ਲੱਗਦਾ ਕਿ ਉਹ ਵੀਕਨੈਸ ਹੋ ਜੂਗੀ. ਉਹ ਤਾਂ ਇਹ ਸ਼ੋਅ ਕਰਨਾ ਚਾਹੁੰਦੇ ਆ, ਪਰ ਜਿਹੜੇ ਸਿਆਣੇ ਪੜ੍ਹੇ ਲਿਖੇ ਲੋਕ ਨੇ ਉਹ ਆਪਣਾ ਦਿਮਾਗ ਕਿਉਂ ਨਹੀਂ ਵਰਤਦੇ? ਆਪਾਂ ਜਦੋਂ ਹਾਸਪਿਟਲ ਜਾਂਦੇ ਹਾਂ ਉਦੋਂ ਮਾਸਕ ਕਿਉਂ ਪਾਉਂਦੇ ਆ? ਡਾਕਟਰਸ ਕਿਉਂ, ਨਰਸਿਸ ਕਿਉਂ ਮਾਸਕ ਪਾਉਂਦੇ ਆ? ਤਾਂ ਕਿ ਉਹ ਜਿਹੜੇ ਆਪਣੇ ਮੂੰਹ ਦੇ ਵਿੱਚ ਉਹਨਾਂ ਜਰਮਸ ਹੈ ਉਹ ਟਰਾਂਸਫਰ ਨਾ ਕਰ ਦੇਣ, ਉਹਨਾਂ ਦੇ ਮੂੰਹ 'ਚ ਕੁਛ ਨਾ ਹੋ ਜਾਵੇ. ਮਤਲਬ ਇਹ ਕਾਮਨ ਸੈਂਸ ਵਾਲੀਆਂ ਚੀਜ਼ਾਂ. ਆਪਾਂ ਸੀਟ ਬੈਲਟ ਕਿਉਂ ਲਾਉਂਦੇ ਆ? ਸੀਟ ਬੈਲਟ ਆਪਣੀ ਸੇਫਟੀ ਲਈ ਲਾਉਂਦੇ ਆ, ਉਹਦੇ ਨਾਲ ਆਪਣੀ ਫਰੀਡਮ ਨਹੀਂ ਖਤਮ ਹੁੰਦੀ? ਮਤਲਬ ਇਹੋ ਜਿਹੇ ਰਿਡਿਕੁਲਸ ਆਰਗੂਮੈਂਟ ਬਣਾਉਣੇ ਕਿ ਮਾਸਕ ਪਾਉਣ ਨਾਲ, ਕਈਆਂ ਦਾ ਇਹ ਹੈ ਕਿ ਸਾਨੂੰ ਮਾਸਕ ਪਾਉਣ ਦਾ ਸਾਹ ਨਹੀਂ ਆਉਂਦਾ. ਮਤਲਬ ਇਹ ਤਾਂ ਹੱਦ ਹੀ ਹੋ ਗਈ ਕਿ ਇਹ ਤਾਂ ਕਿਸੇ ਨੇ ਕਿਤੇ ਪ੍ਰੂਵ ਹੀ ਨਹੀਂ ਹੋਇਆ ਕਿ ਮਾਸਕ ਨਾਲ ਸਾਨੂੰ ਸਾਹ ਨਹੀਂ ਆਉਂਦਾ. ਮਤਲਬ ਇਹੋ ਜਿਹੇ ਆਰਗੂਮੈਂਟ ਹੁਣ ਲੋਕ ਲੈ ਕੇ ਆਉਣ ਲੱਗੇ ਕਿ ਹਾਸਾ ਆਉਂਦਾ ਕਿ ਇਹ ਇਹ ਦਿਮਾਗ ਕਿਉਂ ਨਹੀਂ ਵਰਤ ਸਕਦੇ ਆਪਣਾ? ਤੇ ਟਰੰਪ ਦਾ ਤਾਂ ਆਪਾਂ ਨੂੰ ਸਮਝ ਲੱਗਦੀ ਹੈ ਕਿ ਉਹਨਾਂ ਦਾ ਏਜੰਡਾ, ਉਹਨਾਂ ਨੂੰ ਇਹ ਲੱਗਦਾ ਕਿ ਜੇ ਮਾਸਕ ਮੈਂ ਪਾਲਿਆ ਤਾਂ ਮੇਰੀ ਵੀਕਨੈਸ ਹੋ ਜੂਗੀ ਸ਼ੋ. ਉੱਤੋਂ ਉਹਨਾਂ ਨੇ ਸਟਾਰਟ ਕੀਤਾ. ਤੇ ਨਾਲੇ ਟਰੰਪ ਸਾਹਿਬ ਤਾਂ ਜਿਵੇਂ ਇੱਕ ਵਾਰੀ ਮੂੰਹ ਚੋਂ ਗੱਲ ਕਹਿਤੀ, ਹੁਣ ਉਹਨਾਂ ਨੂੰ ਲੱਗਦਾ ਕਿ ਜੇ ਉਹਨਾਂ ਨੇ ਵਾਪਸ ਲੈ ਲਈ ਤਾਂ ਉਹਨਾਂ ਦੀ ਕੋਈ ਕਮਜ਼ੋਰੀ ਹੋ ਜੂਗੀ. ਜਦੋਂ ਤੁਸੀਂ ਜੇ ਤੁਹਾਨੂੰ ਧਿਆਨ ਹੋਵੇ, ਜਦੋਂ ਇਹਨਾਂ ਨੇ ਇੱਕ ਵਾਰੀ ਜਦੋਂ ਮਾਸਕ ਪਾਇਆ ਉਦੋਂ ਹਾਸਪਿਟਲ ਸੀਗੇ, ਉਹਦਾ ਫੋਟੋ ਸ਼ੂਟ ਕਰਾਇਆ ਗਿਆ ਪ੍ਰੋਪਰ, ਜਿਹਦੇ ਵਿੱਚ ਪਿੱਛੇ 5-6 ਆਰਮੀ ਦੇ ਬੰਦੇ ਸੀਗੇ ਪੂਰੇ ਡਰੈਸਡ ਅਪ, ਤੇ ਉੱਥੋਂ ਵਾਕ ਕਰਕੇ ਆ ਰਿਹਾ. ਮਤਲਬ ਉਹਨਾਂ ਨੂੰ ਇੰਨਾ ਜ਼ਿਆਦਾ ਦਿਖਾਉਣਾ ਸੀਗਾ ਕਿ ਮੈਂ ਇੰਨਾ ਜ਼ਿਆਦਾ ਸਟਰੋਂਗ ਮੈਨ ਹੈ ਕਿ ਮਾਸਕ ਪਾ ਕੇ ਵੀ ਮੈਂ ਸਟਰੋਂਗ ਮੈਨ ਹੈਗਾ. ਇਹ ਜਿਹੜਾ ਇਨਫੀਰੀਓਰਿਟੀ ਕੰਪਲੈਕਸ ਹੈਗਾ ਟਰੰਪ ਸਾਹਿਬ ਨੂੰ, ਉਹ ਵਾਲੀ ਪ੍ਰੋਬਲਮ ਆਪਾਂ ਅੱਧੇ ਕੰਟਰੀ ਨੇ ਕਿਉਂ ਅਪਣਾ ਲਈ ਹੈ, ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ. ਔਰ ਇਹ ਇੰਦਰਜੀਤ ਜੀ ਇੱਕ ਵੈਲਿਡ ਪੁਆਇੰਟ ਹੈ. ਸਾਨੂੰ ਯਾਦ ਹੈ ਜਦ ਪ੍ਰੈਜੀਡੈਂਟ ਟਰੰਪ ਦੇ ਫਸਟ ਈਅਰ ਵਿੱਚ ਉਹ ਸੋਲਰ ਐਕਲਿਪਸ ਹੋਇਆ ਸੀ, ਡਾਕਟਰਸ ਕਹਿੰਦੇ ਕਿ ਉਸ ਨਾਲ ਡਾਇਰੈਕਟ ਨਾ ਉਸ ਵੱਲ ਵੇਖੋ, ਔਰ ਇਹਨਾਂ ਨੇ ਆਪਣੀ ਐਨਕ ਹਟਾ ਕੇ ਉਸ ਵੱਲ ਡਾਇਰੈਕਟ ਦੇਖ ਰਹੇ ਹਨ. ਆਈ ਡੋਂਟ ਨੋ ਕਿਸ ਕਿਸਮ ਦਾ ਇਹ ਮੈਚੋ ਯੂ ਨੋ ਇਮੇਜ ਹੈ, ਐਂਡ ਆਈ ਡੋਂਟ ਨੋ ਹੂ ਡਜ਼ ਇਟ ਇੰਪ੍ਰੈਸ. ਮੈਂ ਤੁਹਾਨੂੰ ਇੱਕ ਚੀਜ਼ ਹੋਰ, ਆਪਾਂ ਟੋਪਿਕ ਬਦਲੀਏ. ਅਸੀਂ ਯੂ ਨੋ ਥਰਡ ਵਰਲਡ ਕੰਟਰੀਜ਼ 'ਚ ਰਹਿੰਦੇ, ਬਾਹਰ ਕੰਟਰੀਜ਼ 'ਚ ਰਹਿੰਦੇ, ਹਮੇਸ਼ਾ ਬੜੇ ਹਾਈਲੀ ਦੇਖਿਆ ਹੈ US ਦੇ ਇਲੈਕਟਰਲ ਪ੍ਰੋਸੈਸ ਨੂੰ. ਕਈ ਕੰਟਰੀਜ਼ ਵਿੱਚ ਇਹ ਕਰਪਸ਼ਨ ਦੇਖੀ ਗਈ ਹੈ, ਹੁੰਦੀ ਹੈ, ਐਗਜ਼ਿਸਟ ਕਰਦੀ ਹੀ ਹੈ, ਬਟ ਯੂ ਨੋ ਦੇਰ ਇਜ਼ ਆਲਵੇਜ਼ ਬੀਨ ਵੈਰੀ ਹਾਈ ਰਿਗਾਰਡ ਫੋਰ ਦ ਡੈਮੋਕ੍ਰੇਸੀ ਇਨ ਕੰਟਰੀਜ਼ ਲਾਈਕ ਯੂਨਾਈਟਿਡ ਸਟੇਟਸ. ਐਂਡ ਆਈ ਡੋਂਟ ਨੋ ਕੀ ਐਵੀਡੈਂਸ ਹੈਗਾ ਪ੍ਰੈਜ਼ੀਡੈਂਟ ਟਰੰਪ ਕੋਲ ਜਾਂ ਬਾਕੀ ਉਨ ਲੋਕਾਂ ਕੋਲ ਜੋ ਇਸ ਇਲੈਕਟਰਲ ਪ੍ਰੋਸੈਸ ਦੀ ਜਿਹੜੀ ਯੂ ਨੋ ਇੱਕ ਸੱਚਾਈ ਹੈ, ਇੱਕ ਇਸ ਦੀ ਵਿਰਾਸਿਟੀ ਹੈ, ਉਸ ਦੇ ਉੱਪਰ ਸ਼ੱਕ ਕਰਦੇ ਨੇ. ਆਰ ਯੂ ਟਰਾਈਂਗ ਟੂ ਸੇ ਕਿ ਜੋ ਅਸੀਂ ਇੰਪ੍ਰੈਸ਼ਨ ਹਮੇਸ਼ਾ ਰੱਖਿਆ ਕਿ ਇੱਕ ਬੜਾ ਫੂਲ ਪਰੂਫ, ਇੱਕ ਬੜਾ ਓਨੈਸਟ ਇਲੈਕਟਰਲ ਪ੍ਰੋਸੈਸ ਇਸ ਕੰਟਰੀ 'ਚ ਹੈਗਾ, ਐਸਾ ਹੈ ਨਹੀਂ ਐਕਚੁਅਲੀ ਵਿੱਚ? I'm assuming you direct that to me. Yes. Okay. ਇਹ ਜਿਹੜੀ ਅਮੈਰੀਕਾ ਦੀ ਇਲੈਕਸ਼ਨ ਪ੍ਰੋਸੈਸ ਹੈਗੀ ਔਰ ਹੋਣਾ ਕੰਟਰੀਆਂ ਦੀ ਵੀ ਹੈ, ਇਹਦੇ 'ਚ ਇੱਕ ਡਿਫਰੈਂਸ ਹੈਗਾ ਜੀ.
ਮੈਂ ਇੰਗਲੈਂਡ ਦੇ ਵਿੱਚ ਗਰੋ ਅਪ ਹੋਇਆ ਸੀ, ਉੱਥੇ ਪਲਿਆਂ ਐਜੂਕੇਟ ਹੋਇਆ। ਇੰਗਲੈਂਡ ਦੀ ਜਿਹੜੀ ਪ੍ਰੋਸੈਸ ਆ ਉਹਦੇ ਵਿੱਚ ਇਹ ਹੈਗਾ, ਐਵਰੀ ਰੈਜ਼ੀਡੈਂਟ ਕੈਨ ਵੋਟ। ਉਹਦੇ 'ਚ ਇਹ ਨਹੀਂ ਸ਼ਰਤ ਰੱਖੀ ਹੋਈ ਵੀ ਤੁਸੀਂ ਸਿਟੀਜ਼ਨ ਆ ਚਾਹੇ ਤੁਸੀਂ ਗ੍ਰੀਨ ਕਾਰਡ ਹੋਲਡਰ ਆ, ਤੁਸੀਂ ਇੰਗਲੈਂਡ ਦੇ ਵਿੱਚ ਰਿਹਾਇਸ਼ ਰੱਖੀ ਹੋਈ ਹੈ ਤਾਂ ਤੁਸੀਂ ਵੋਟ ਪਾ ਸਕਦੇ ਹਾਂ। ਹਾਲੇ ਤੱਕ ਮੇਰੀ ਵੋਟ ਉੱਥੇ ਮੇਰੇ ਪਹਿਲੇ ਇੰਗਲੈਂਡ ਆਏ ਘਰ 'ਚ ਆਉਂਦੀ ਆ, ਮੈਂ ਨਹੀਂ ਹੈਗਾ ਉੱਥੇ ਵੋਟ ਪਾਉਣੇ ਲਈ, ਇਟ ਡਜ਼ਨਟ ਮੈਟਰ। ਲੇਕਿਨ ਜਿਹੜੀ ਡੈਮੋਕਰੇਸੀ ਆ ਉਹਦੇ ਵਿੱਚ, ਇੰਗਲੈਂਡ ਦੇ ਵਿੱਚ ਇਹ ਹੈਗਾ ਆ ਵੀ ਇਫ ਯੂ ਆਰ ਅ ਰੈਜ਼ੀਡੈਂਟ ਯੂ ਕੈਨ ਵੋਟ। ਦ ਡਿਫਰੈਂਸ ਆਪਣੇ ਅਮੈਰੀਕਾ ਦੇ ਵਿੱਚ ਇਹ ਹੈਗਾ, ਯੂ ਕੈਨ ਓਨਲੀ ਵੋਟ ਇਫ ਯੂ ਆਰ ਅ ਸਿਟੀਜ਼ਨ। ਜਿੰਨਾ ਚਿਕਰ ਸਾਡੀ ਕੰਸਟੀਟਿਊਸ਼ਨ ਅਮੈਰੀਕਾ ਦੀ ਨਹੀਂ ਬਦਲਦੀ, ਓਨਾ ਚਿਕਰ ਇਹ ਸ਼ਰਤ ਕਹਿ ਲਓ, ਕੰਡੀਸ਼ਨ ਕਹਿ ਲਓ, ਕੋਈ ਸਿਟੀਜ਼ਨ ਹੀ ਵੋਟ ਪਾ ਸਕਦਾ ਹੈਗਾ। ਸਿਟੀਜ਼ਨ ਕੌਣ ਹੈ? ਜਿਹੜਾ ਇੱਥੇ ਨੈਚੁਰਲਾਈਜ਼ ਹੋ ਗਿਆ, ਜਿਹੜਾ ਇੱਥੇ ਜੰਮਿਆ ਪਲਿਆ, ਉਹ ਸਿਟੀਜ਼ਨਸ ਹੈਗੇ ਨੇ। ਸੋ ਬਾਕੀ ਜਿਹੜੇ ਨੇ ਗ੍ਰੀਨ ਕਾਰਡ ਹੋਲਡਰਸ ਆ, ਇਲੀਗਲ ਇਮੀਗ੍ਰੈਂਟਸ ਆ, ਇਮੀਗ੍ਰੈਂਟਸ ਆ, ਬਾਈ ਦੀ ਅਮੈਰੀਕਨ ਕੰਸਟੀਟਿਊਸ਼ਨ ਦੇ ਡੂ ਨਾਟ ਹੈਵ ਦ ਰਾਈਟ ਟੂ ਵੋਟ। ਐਲੀਗੇਸ਼ਨਸ ਮਿਲਦੇ ਨੇ ਜੀ ਵੀ ਜਿਹੜੀ ਮੇਲ ਇਨ ਬੈਲਟ ਆ ਉਹਦੇ ਤੇ ਇਸ਼ੂ ਆਉਂਦੀ ਹੈ ਜੀ। ਹੁਣ ਆਪਣੇ ਤੁਹਾਡੇ ਈਸਟ ਕੋਸਟ ਵਾਲਾ ਹੀ ਇਲੈਕਸ਼ਨ ਹੋ ਕੇ ਹਟੇ ਨੇ, ਪ੍ਰਾਇਮਰੀ ਇਲੈਕਸ਼ਨ ਦੇ ਵਿੱਚ ਉਹ ਆਪਣੇ ਵੋਟਸ ਨਹੀਂ ਕਾਊਂਟ ਕਰ ਸਕੇ। ਕੋਈ ਐਲੀਗੇਸ਼ਨ ਆਉਂਦੇ ਆ ਵੀ ਉਹ ਵੈਲਿਡ ਵੋਟਸ ਨਹੀਂ ਹੈਗੇ, ਔਰ ਮਗਰੋਂ ਹੀ ਤੁਹਾਨੂੰ ਇਲੈਕਸ਼ਨ ਤੇ ਵੋਟਸ ਮਿਲਦੇ ਨੇ। ਇੱਕ ਪ੍ਰੋਸੈਸ ਹੈਗੀ ਆ ਪਰਜਿੰਗ ਆਫ ਦ ਬੈਲਟਸ। ਆਪਣੇ ਸਾਲ ਦੇ ਵਿੱਚ ਕਿੰਨੇ ਕੁ ਬੰਦੇ ਮਰ ਜਾਂਦੇ ਨੇ, ਔਰ ਸਾਨੂੰ ਇਹ ਬੈਲਟਸ ਪਰਜ ਕਰਨੇ ਚਾਹੀਦੇ ਆ ਵੀ ਜਿਹੜਾ ਮਰ ਗਿਆ ਉਹਨੂੰ ਬੈਲਟਸ ਤੋਂ ਲਗਾ ਦਿਓ ਕਰਕੇ। ਇੱਕ ਐਲੀਗੇਸ਼ਨ ਆਉਂਦੀ ਆ ਸ਼ਿਕਾਗੋ ਦਾ, ਕਹਿ ਦਿੰਦੇ ਆ ਵੀ ਸ਼ਿਕਾਗੋ ਦੇ ਵਿੱਚ ਜਿਹੜੇ ਸੈਮੇਟਰੀਜ਼ ਆ ਉੱਥੇ ਕਿਤਨੇ ਰਜਿਸਟਰਡ ਵੋਟਰਸ ਹੈਗੇ ਨੇ। ਦੀਜ਼ ਆਰ ਐਲੀਗੇਸ਼ਨਸ, ਫਾਈਨ ਇਫ ਦੇ ਆਰ ਫੈਕਟਸ, ਦੇਰ ਇਜ਼ ਅ ਪ੍ਰੋਬਲਮ। ਇੰਦਰਜੀਤ ਜੀ, ਪ੍ਰੈਜ਼ੀਡੈਂਟ ਟਰੰਪ ਤੋਂ ਪਹਿਲਾਂ ਸ਼ੱਕ ਇਸ ਤਰ੍ਹਾਂ ਨਹੀਂ ਕਰਦਾ ਜੀ। ਇਫ ਯੂ ਕੈਨ ਗਾਰੰਟੀ ਦੈਟ ਵੋਟਿੰਗ ਵਿਲ ਬੀ ਬਾਈ ਸਿਟੀਜ਼ਨਸ ਐਸ ਪਰ ਦ ਕਨਸਟੀਟਿਊਸ਼ਨ, ਨੋਬਡੀ ਹੈਜ਼ ਅ ਪ੍ਰੋਬਲਮ। ਓਕੇ, ਲੈਟ ਮੀ ਆਸਕ ਯੂ ਦਿਸ, ਇਟਸ ਗੋਇੰ ਟੂ ਬੀ ਮੇਲ ਇਨ ਬੈਲਟਸ ਇੰਦਰਜੀਤ ਜੀ, ਐਂਡ ਦੇਰ ਇਜ਼ ਗੋਇੰ ਟੂ ਬੀ ਐਨੀਬਾਡੀ ਮੇਲਿੰਗ ਇੰਦਰਜੀਤ ਜੀ, ਇਫ ਆਈ ਐਮ ਗੋਇੰ ਟੂ ਮੇਲ ਮਾਈ ਬੈਲਟ ਇਨ, ਫਾਈਨ, ਬਟ ਇਫ ਸਮਬਡੀ ਇਜ਼ ਗੋਇੰ ਟੂ ਕਮ ਟੂ ਮਾਈ ਹਾਊਸ ਐਂਡ ਕਲੈਕਟ ਮਾਈ ਬੈਲਟ ਵਿਚ ਇਨ ਕੈਲੀਫੋਰਨੀਆ ਦੇ ਵਾਂਟ ਟੂ ਡੂ, that's wrong. Inderji, so that's where the element of fraud is. Inderji, it's not in the process of voting ji, but there are cases when people are knocking on doors saying can I have your ballot, is ballot harvesting. India de vich daru di bottle de ke vote pwa lende, hor vi kaiya mulkan ch hunda hai. Inderji ji, sanu vi mauka deo. Inderji ji, president trump to pehle tusi voter fraud di kadi koi allegation suni hai is country vich? Pehla yes. ਪ੍ਰਵਾਸ ਜੀ, ਮੈਂ ਮੈਂ ਹੈਰਾਨ ਹੈ ਕਿ ਇਹ ਜਿਹੜਾ ਕੰਟਰੀ ਹੈ, ਅੱਜ 4 ਸਾਲ ਪਹਿਲਾਂ ਨਹੀਂ ਬਣਿਆ, ਬਹੁਤ ਸਾਲ ਹੋ ਗਏ ਇਸ ਕੰਟਰੀ ਨੂੰ ਆਪਣੇ ਇਲੈਕਸ਼ਨ ਕਰਾਉਂਦੇ ਨੂੰ, ਬਹੁਤ ਸਾਲ ਹੋ ਗਏ ਜੀ। ਰਿਪਬਲਿਕਨ ਵੀ ਆਏ ਆ, ਡੈਮੋਕਰੇਟ ਵੀ ਆਏ ਆ, ਰਿਪਬਲਿਕਨ ਜ਼ਿਆਦਾ ਆਏ ਆ ਜ਼ਿਆਦਾ ਪਿਛਲੇ ਕੁਝ ਸਾਲ ਹੈ, ਜਨਰਲਿਸਟ ਮਲਟੀਪਲ ਟਰਮਸ ਲਈ ਵੀ ਆਏ ਆ ਜੀ, ਦੋ ਟਰਮਸ ਲਈ ਵੀ ਕਿੰਨੀ ਵਾਰ ਆਏ ਆ, ਜਾਰਜ ਬੁਸ਼, ਰੇਗਨ ਆਪਣੇ ਇਮੀਡੀਏਟ ਮੈਮਰੀ ਦੇ ਵਿੱਚ ਜੀ। ਇਨਵੈਸਟੀਗੇਸ਼ਨਸ ਹੋਈਆਂ ਬਹੁਤ ਵਾਰ ਡੈਮੋਕਰੇਟ ਸਾਈਡ ਤੋਂ ਵੀ, ਰਿਪਬਲਿਕਨ ਸਾਈਡ ਤੋਂ, ਕਿ ਇਹ 'ਚ ਕੋਈ ਸੱਚਾਈ ਹੈਗੀ ਆ ਨਹੀਂ ਹੈਗੀ ਕੋਈ ਸੱਚਾਈ, ਮਤਲਬ ਇਹ ਪ੍ਰੂਵ ਹੋ ਚੁੱਕਿਆ ਹੈ, ਮਤਲਬ ਦੁਬਾਰਾ ਦੁਬਾਰਾ ਉਸੇ ਗੱਲ ਨੂੰ ਜੇ ਦੁਹਰਾਈ ਜਾਣਾ ਹੈ ਤੇ ਦੁਹਰਾਉਣਾ ਵੀ ਉਦੋਂ ਜਦੋਂ ਟਰੰਪ ਸਾਹਿਬ ਕਹਿੰਦੇ ਆ ਕਿ ਜੇ ਮੈਂ ਇਲੈਕਟ ਹੋ ਗਿਆ ਫਿਰ ਤਾਂ ਸਭ ਕੁਝ ਠੀਕ ਹੈ, ਜੇ ਮੈਂ ਹਾਰ ਗਿਆ ਫਿਰ ਫਰੋਡ ਹੋਇਆ। ਮਤਲਬ ਜਾਂ ਤਾਂ ਤੁਸੀਂ ਸਟੈਂਡ ਲੈ ਕੇ ਇਹ ਕਹੋ ਨਾ ਕਿ ਜੇ ਮੈਂ ਵੀ ਇਲੈਕਟ ਹੋਇਆ ਤਾਂ ਵੀ ਗਲਤ ਹੈ, ਤਾਂ ਤੁਸੀਂ ਉਹਦਾ ਕੋਈ ਸੋਲੂਸ਼ਨ ਦੱਸੋ। ਇਹ ਤਾਂ ਬੜੇ ਬਹੁਤ ਹੀ ਕਨਵੀਨੀਅੰਟ ਤੇ ਡਬਲ ਸਟੈਂਡਰਡ ਹੈ ਕਿ ਮੈਂ ਜੇ ਹਾਰ ਗਿਆ, ਮਤਲਬ ਐਕਚੁਅਲੀ ਆਮ ਗੋਇੰ ਟੂ ਡਿਸਐਗਰੀ 16 ਦੇ ਵਿੱਚ ਯਾਦ ਕਰੋ, ਹੋਲਡ ਕਰੋ, 16 ਚ ਵੀ ਇਹੀ ਹੋਇਆ ਵੈਸੇ। ਜਿੰਨੀ ਵਾਰ ਟਰੰਪ ਸਾਹਿਬ ਕੋਈ ਗੱਲ ਕਹਿੰਦੇ ਆ ਉਹਨਾਂ ਨੂੰ ਸਿਰਫ ਆਪਣਾ ਹਿਸਾਬ ਦਾ ਦਿਖਦਾ ਕਿ ਮੈਂ ਜੋ ਕਹਿ ਰਿਹਾ ਇਹ ਹੁਣੇ ਸੱਚ ਹੋ ਗਿਆ, ਤੇ ਅੱਧਾ ਕੰਟਰੀ ਉਹਨੂੰ ਫੋਲੋ ਕਰਨ ਲੱਗ ਜਾਂਦਾ ਕਿ ਜੇ ਇਹ ਟਰੰਪ ਸਾਹਿਬ ਨੇ ਕਹਿ ਦਿੱਤੀ ਤਾਂ ਬਸ ਸੱਚ ਹੋ ਗਿਆ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਮਤਲਬ ਤੁਸੀਂ ਐਵੀਡੈਂਸ ਤਾਂ ਦੇਖੋ ਕੀ ਹੈ ਕੀ ਨਹੀਂ, ਟਰੰਪ ਸਾਹਿਬ ਕੀ ਕਹਿ ਰਹੇ ਆ, ਤੁਸੀਂ ਇਹ ਦੇਖ ਕੇ ਦੇਖੋ। ਆਪਾਂ ਨੂੰ ਇਹ ਫੈਕਟ ਪਤਾ ਹੈ ਕਿ ਟਰੰਪ ਸਾਹਿਬ ਫਲੋਰੀਡਾ ਦੇ ਵਿੱਚ ਮੇਲ ਇਨ ਬੈਲਟ ਕਰਦੇ ਆ ਹਰ ਵਾਰੀ, ਜਿੰਨੇ ਇਨ ਦਾ ਰੀਸੈਂਟ ਮੈਮਰੀ, ਜਦੋਂ ਪ੍ਰੈਜ਼ੀਡੈਂਟ ਨਹੀਂ ਸੀਗੇ ਉਦੋਂ ਪਹਿਲਾਂ ਤੇ ਜਦੋਂ ਪ੍ਰੈਜ਼ੀਡੈਂਟ ਬਣਿਆ ਉਦੋਂ, ਮਤਲਬ ਉਹ ਆਪਣਾ ਮੇਲ ਇਨ ਬੈਲਟ ਭੇਜਦੇ ਆ ਫਲੋਰੀਡਾ ਦੇ ਵਿੱਚ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਅਪੈਰੈਂਟਲੀ ਦੈਟ ਇਜ਼ ਸੋ ਸੇਫ। ਪਰ ਜੇ ਬਾਕੀ ਸਾਰੇ, ਹੁਣ ਜਦੋਂ ਪੈਂਡੈਮਿਕ ਹੋਇਆ ਤੇ ਜਦੋਂ ਸਾਰੇ ਡੈਮੋਕਰੈਟਸ ਕਹਿਣ ਲੱਗੇ, ਡੈਮੋਕਰੈਟਸ ਜਿਹੜੇ ਆਪਣੇ ਕੰਸਟੀਟੂਐਂਟਸ ਨੂੰ ਕਿ ਤੁਸੀਂ ਮੇਲ ਇਨ ਬੈਲਟ ਕਰੋ, ਆਲ ਆਫ ਅ ਸਡਨ ਇਹ ਪ੍ਰੋਬਲਮ ਆਉਣ ਲੱਗ ਗਈ, ਨਹੀਂ ਨਹੀਂ ਇਹ ਨਹੀਂ ਹੋਣਾ ਚਾਹੀਦਾ, ਮੇਲ ਇਨ ਨਹੀਂ ਕਰਨਾ ਚਾਹੀਦਾ, ਇਹ ਸਾਰੇ ਫਰੋਡ ਹੈ। ਤੇ ਪ੍ਰੈਜ਼ੀਡੈਂਟ ਟਰੰਪ ਨੇ ਕੀ ਕਿਹਾ, ਫਲੋਰੀਡਾ ਦੇ ਵਿੱਚ ਓਕੇ ਹੈ ਮੇਲ ਇਨ ਬੈਲਟ, ਪਰ ਬਾਕੀ ਹਰੇਕ ਸਟੇਟ ਦੇ ਵਿੱਚ ਪ੍ਰੋਬਲਮ ਹੈ।
ਮਤਲਬ ਕੋਈ ਲੌਜਿਕ ਦੀ ਤਾਂ ਕੋਈ ਮਤਲਬ ਸਿੱਟਦਾ ਲੌਜਿਕ ਤੇ ਉਹਨਾਂ ਨੇ ਤਾਂ ਸਿੱਟੇ ਹੀ ਸਿੱਟਿਆ ਜੀ ਬਾਕੀ ਜਿਹੜੇ ਉਹਨਾਂ ਦੇ ਸਪੋਰਟਰ ਹੈ ਉਹ ਕਿਉਂ ਸਿੱਟ ਦਿੰਦੇ ਉਹ ਨਹੀਂ ਮੈਨੂੰ ਸਮਝ ਆਈ ਇੰਦਰਜੀਤ ਜੀ ਮੈਨੂੰ ਇੱਕ ਗੱਲ ਦੱਸੋ ਅਗਰ ਇਸ ਏਜ ਤੁਹਾਨੂੰ ਲੱਗਦਾ ਕਿ ਵੋਟਰ ਫਰੋਡ ਦੇ ਪੋਸੀਬਿਲਿਟੀਜ਼ ਹੈਗੀਆਂ ਬੈਲਟ ਮੇਲ ਇਨ ਬੈਲਟ ਵਿੱਚ ਰਿਪਬਲਿਕਨ ਸਾਈਡ ਕਿਉਂ ਇਸਦੇ ਜ਼ਿਆਦਾ ਅਪੋਜ਼ ਕਰਦੀ ਹੈ ਡੈਮੋਕਰੈਟਸ ਕਿਉਂ ਇਸ ਨੂੰ ਸਪੋਰਟ ਕਰਦੇ ਨੇ ਮਤਲਬ ਵਾਈ ਡੂ ਯੂ ਸੀ ਏ ਮੋਰ ਚਾਂਸ ਆਫ ਫਰੋਡ ਐਟ ਦਾ ਹੈਂਡਸ ਆਫ ਡੈਮੋਕਰੈਟਸ ਕੋਈ ਐਵੀਡੈਂਸ ਹੈਗਾ ਇਸ ਗੱਲ ਦਾ ਸਟੱਡੀ ਰਿਸਰਚ ਕਰਦੇ ਆ ਜੀ ਦੇਰ ਆਰ ਪ੍ਰਾਈਮ ਸਿਚੁਏਸ਼ਨਸ ਦੇਰ ਆਰ ਕੀ ਏਰੀਆਸ ਦੈਟ ਥੀਸ ਹੈਵ ਬੀਨ ਪ੍ਰੂਵਨ ਫਿਲਾਡੈਲਫੀਆ ਦੇ ਵਿੱਚ ਹੁਣ ਰੀਸੈਂਟਲੀ ਆ ਦੂਸਰਾ ਜਿਹੜਾ ਕਹਿੰਦੇ ਆਪਣੇ ਟਰੰਪ ਸਾਹਿਬ ਇੱਦਾਂ ਕਹਿੰਦਾ ਟਰੰਪ ਸਾਹਿਬ ਇੱਦਾਂ ਕਹਿੰਦਾ 16 ਦੀ ਯਾਦ ਕਰੋ ਜਿੱਦਣ ਹਿਲਰੀ ਕਹਿੰਦੀ ਸੀ ਡਿਬੇਟ ਦੇ ਵਿੱਚ ਉਹਨੇ ਕਿਹਾ ਸੀ ਵੀ ਇਹਨੇ ਹਾਰ ਨਹੀਂ ਮੰਨਣੀ ਲੇਕਿਨ ਇਲੈਕਸ਼ਨ ਨਾਈਟ ਤੇ ਜਾਵੋ ਉਹ ਹਿਲਰੀ ਨਹੀਂ ਥੱਲੇ ਆ ਕੇ ਡਿਫੀਟ ਮੰਨ ਸਕੀ ਉਹਨੇ ਹੱਲ ਯੈਸ ਸ਼ੀ ਡਿਡ ਨਾਟ ਕਮ ਡਾਊਨ ਟੂ ਐਕਸੈਪਟ ਡਿਫੀਟ ਬਟ ਡੈਸਟ ਸਪੋਕ ਫੋਰ ਹਰ ਓਕੇ ਤੁਸੀਂ ਟੀਵੀ ਕੋਈ ਹੋਰ ਦੇਖ ਰਹੇ ਸੀਗੇ ਨਹੀਂ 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 ਜਿਸ ਨਾਈਟ it was to be announced but Desta came out and said Hillary will not be coming downstairs to concede the election it happened 2 days later ji not on the day assi gal jari rakhange ek choti ji break de baad tusi vekhde ro the way forward द वे फॉरवर्ड इज थोड़ा फिर तो स्वागत है मैं थोड़ा होस्ट हरजोत सिंह परवाज जी इंद्रजीत जी हमने कह रहे थे कि हिलरी क्लिंटन ने कंसीड नहीं किया उन्होंने किसी रिप्रेजेंटेटिव ने आके उत्थे कंसीड किया है बट क्या तुसी ये सिचुएशन कभी एक्सपैक्ट की सी कि एक अमेरिकन प्रेजिडेंट ये गल कहेगा या इस सिचुएशन कंट्री नू स्केयर होगा कि क्या ये बंदा ਇਲੈਕਸ਼ਨ ਹਾਰਦਾ ਹੈ ਅਤੇ ਜਿਹੜਾ ਇੱਕ ਸਮੂਥ ਟ੍ਰਾਂਸਫਰ ਆਫ ਪਾਵਰ ਹੈ ਉਹ ਹੋਏਗਾ ਕਿ ਨਹੀਂ ਹੋਏਗਾ ਇਸ ਕੰਟਰੀ ਵਿੱਚ ਇਜ਼ ਦੈਟ ਯੂ ਨੋ ਅ ਸਿਚੁਏਸ਼ਨ ਦੈਟ ਵਾਜ ਦੈਟ ਵੁੱਡ ਬੀ ਫੋਰਸੀਏਬਲ ਫੋਰ ਯੂ ਐੱਸ ਮੈਨੂੰ ਇਹ ਲੱਗਦਾ ਕਿ ਫੋਰਸੀਏਬਲ ਤਾਂ ਰਿਪਬਲਿਕਨਸ ਨੇ ਵੀ ਨਹੀਂ ਸੋਚੀ ਸੀ ਅਜਿਹੀ ਸਿਚੁਏਸ਼ਨ ਆਜੂਗੀ ਜੀ ਜਿੱਥੇ ਇਹ ਸਿਚੁਏਸ਼ਨ ਆਜੂਗੀ ਕਿ ਉਹਨਾਂ ਨੂੰ ਇਹ ਐਕਸੈਪਟ ਕਰਨਾ ਪਊਗਾ ਕਿ ਪ੍ਰੈਜ਼ੀਡੈਂਟ ਕੋਈ ਕੰਸੀਡ ਨਹੀਂ ਕਰੂਗਾ ਇਹ ਤਾਂ ਫੰਡਾਮੈਂਟਲ ਟੂ ਅਮੈਰੀਕਨ ਡੈਮੋਕ੍ਰੇਸੀ ਹੈ ਜੀ ਈਜ਼ੀਅਰ ਟ੍ਰਾਂਸਫਰ ਆਫ ਪਾਵਰ ਇਹ ਤਾਂ ਇਦੋਂ ਜ਼ਿਆਦਾ ਤਾਂ ਕੁਝ ਫੰਡਾਮੈਂਟਲ ਹੈ ਹੀ ਨਹੀਂ ਜੀ ਇਹ ਤਾਂ ਇਹੋ ਜਿਹੀ ਸਿਚੁਏਸ਼ਨ ਆ ਗਈ ਕੋਲੰਬੀਆ ਚ ਇਹੋ ਜਿਹੀਆਂ ਵੈਨੇਜ਼ੁਏਲਾ ਚ ਇਹੋ ਜਿਹੀਆਂ ਕੰਟਰੀਜ਼ ਆਪਾਂ ਹੱਸਦੇ ਹੁੰਦੇ ਸੀ ਕਿ ਉਹਨਾਂ ਕੰਟਰੀਜ਼ ਡੈਮੋਕ੍ਰੇਸੀ ਦਾ ਕੀ ਹਾਲ ਹੋਇਆ ਹੋਇਆ ਉਹੀ ਗੱਲਾਂ ਇੱਥੇ ਹੋਈ ਜਾਂਦੀਆਂ ਜਦੋਂ ਕੋਈ ਲੀਡਰ ਇਹ ਕਹਿੰਦਾ ਕਿ ਜੇ ਮੈਂ ਬਣ ਗਿਆ ਫਿਰ ਤਾਂ ਸਭ ਕੁਝ ਠੀਕ ਹੈ ਜੇ ਮੈਂ ਨਾ ਬਣਿਆ ਫਿਰ ਸਭ ਕੁਝ ਗਲਤ ਹੈ ਮਤਲਬ ਆ ਤਾਂ ਇਨਕਨਸੀਵੇਬਲ ਦੀ ਚੀਜ਼ਾਂ ਹੋ ਰਹੀਆਂ ਨਾਟ ਜਸਟ ਦੈਟ ਮਤਲਬ ਮੇਲ ਇਨ ਬੈਲਟ ਤਾਂ ਚਲੋ ਟੈਕਸਸ ਦੇ ਵਿੱਚ ਕੀ ਕਰ ਰਹੇ ਇਸ ਵੇਲੇ ਟੈਕਸਸ ਦੇ ਵਿੱਚ ਉਹਨਾਂ ਨੇ ਪੂਰੀ ਕਾਉਂਟੀ ਦੇ ਵਿੱਚ ਜਿਹੜੇ ਗਵਰਨਰ ਐਬਟ ਹੈ ਉਹਨਾਂ ਨੇ ਕਹਿਤਾ ਪੂਰੀ ਕਾਉਂਟੀ ਦੇ ਵਿੱਚ ਸਿਰਫ ਇੱਕ ਲੋਕੇਸ਼ਨ ਹੋਊਗੀ ਜਿੱਥੇ ਤੁਸੀਂ ਆਪਣੇ ਮੇਲ ਇਨ ਬੈਲਟ ਡਰੋਪ ਆਫ ਕਰ ਸਕਦੇ ਹੋ ਤੇ ਟੈਕਸਸ ਜੇ ਆਪਾਂ ਆਈਡੀਆ ਲਾਵੇ ਕਿੰਨਾ ਵੱਡਾ ਸਟੇਟ ਹੈ ਉੱਥੇ ਜੇ ਕਿਸੇ ਨੇ ਇੱਕ ਕੋਨੇ ਤੋਂ ਦੂਜੇ ਕੋਨੇ 'ਚ ਆਪਣਾ ਮੇਲ ਇਨ ਬੈਲਟ ਡਰੋਪ ਕਰਨ ਜਾਣਾ ਤਾਂ ਉਹਨਾਂ ਨੂੰ 2-3 ਘੰਟੇ ਲੱਗ ਜਾਂਦੇ ਆ ਜਿਵੇਂ ਇਹ ਗੱਲ ਕਹਿਣੀ ਉਹਦਾ ਸਿਰਫ ਇਹੀ ਕਾਰਨ ਹੈ ਕਿ ਉਹ ਰਿਡਿਊਸ ਕਰਨਾ ਚਾਹੁੰਦੇ ਕਿ ਡੈਮੋਕ੍ਰੈਟ ਦੀਆਂ ਵੋਟਸ ਨਾ ਪੈਣ ਕਿਉਂਕਿ ਜਿਹੜੀਆਂ ਵੱਡੀਆਂ ਵੱਡੀਆਂ ਕਾਉਂਟੀਜ਼ ਹੈ ਉਹਨਾਂ ਵਿੱਚ ਜ਼ਿਆਦਾ ਜਿਹੜੀਆਂ ਹਾਈਲੀ ਪਾਪੂਲੇਟਡ ਹੈ ਉੱਥੇ ਡੈਮੋਕ੍ਰੈਟਸ ਰਹਿੰਦੇ ਆ ਤੇ ਉਹ ਚਾਹੁੰਦੇ ਆ ਕਿ ਉੱਥੇ ਟਰਨ ਆਊਟ ਘੱਟ ਹੋਵੇ ਤਾਂ ਕਿ ਆਰਾਮ ਨਾਲ ਉਹ ਜਿੱਤ ਸਕਣ ਰਿਪਬਲਿਕਨ ਸਾਈਡ ਇਹੋ ਜਿਹੇ ਸਟੈਂਡਰਡਸ ਸੇਮ ਆਰ ਬੀਂਗ ਡਨ ਇਨ ਵਿਸਕੌਨਸਿਨ ਵੋਟਰ ਸਪਰੈਸ਼ਨ ਸੇਮ ਇਨ ਕਨੈਟੀਕਟ ਸੇਮ ਇਨ ਫਲੋਰੀਡਾ ਫਲੋਰੀਡਾ ਦੇ ਵਿੱਚ ਲਾਸਟ ਟਾਈਮ ਇੱਕ ਮੈਜਰ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਗਿਆ ਸੀਗਾ ਕਿ ਜਿਹੜੇ ਫੈਲਨਸ ਹੈਗੇ ਆ ਜਿਨ੍ਹਾਂ ਨੇ ਆਪਣੀ ਆਪਣੀ ਟਾਈਮ ਲਿਮਿਟ ਜੇਲ ਟਰਮ ਪੂਰੀ ਕਰ ਲਈ ਹੈ ਦੇ ਸ਼ੁੱਡ ਗੈਟ ਦ ਰਾਈਟ ਟੂ ਵੋਟ ਤੇ ਉਹ ਪਾਸ ਹੋਇਆ ਵਿੱਚ ਸੈਂਸ਼ਨਲੀ ਮੈਂਟ ਕਿ ਅਰਾਊਂਡ 1 million ਜਿਨ੍ਹਾਂ ਨੇ ਆਪਣੀ ਟਰਮ ਸਰਵ ਕਰ ਲਈ ਤੇ ਉਹਨਾਂ ਦਾ ਸੈਕਿੰਡ ਚਾਂਸ ਇਨ ਲਾਈਫ ਹੈ ਉਹ ਹੁਣ ਵੋਟ ਕਰ ਸਕਦੇ ਸੀਗੇ ਪਰ ਰਿਪਬਲਿਕਨਸ ਨੂੰ ਲੱਗਿਆ ਕਿ ਇਹ ਜਿਹੜੇ ਲੋਕ ਨੇ ਸ਼ਾਇਦ ਸਾਨੂੰ ਵੋਟ ਨਾ ਪਾਉਣ ਤੇ ਉਹ ਉਹਨਾਂ ਦਾ ਕੇਸ ਹਾਲੇ ਵੀ ਕੋਰਟਸ ਦੇ ਵਿੱਚ ਹੈ ਜਿੱਥੇ ਫਾਈਟ ਕੀਤਾ ਜਾ ਰਿਹਾ ਹੈ ਕਿ ਉਹ ਵੋਟ ਨਾ ਪਾਉਣ ਸਕਣ ਤੇ ਉਹ ਵੋਟ ਨਹੀਂ ਪਾ ਪਾਉਣਗੇ ਇਸ ਵਾਰ
ਇਸ ਤਰ੍ਹਾਂ ਦੇ ਕੰਮ ਹਰੇਕ ਸਟੇਟ ਦੇ ਵਿੱਚ ਕੀਤੇ ਜਾ ਰਹੇ ਹੈ ਤੇ ਹੁਣ ਤਾਂ ਓਪਨਲੀ ਗੱਲਾਂ ਕੀਤੀਆਂ ਜਾ ਰਹੀਆਂ ਕਿ ਇਹ ਮੈਟਰ ਤਾਂ ਕੋਰਟ ਦੇ ਵਿੱਚ ਜਾ ਕੇ ਹੀ ਸੈਟਲ ਹੋਊਗਾ ਜੇ ਰੌਲਾ ਪੈ ਗਿਆ ਕੋਰਟ ਦੇ ਵਿੱਚ ਜਾ ਕੇ ਹੀ ਸੈਟਲ ਹੋਊਗਾ ਮੈਂ ਤਾਂ ਹੁਣ ਤਾਂ ਇਹ ਸੋਚ ਰਿਹਾ ਕੈਲੀਫੋਰਨੀਆ ਦੇ ਵਿੱਚ ਮੈਂ ਹੈਗਾ ਇੱਥੇ ਅਰਲੀ ਵੋਟਿੰਗ ਸ਼ੁਰੂ ਹੋ ਚੁੱਕੀ ਹੈ ਮੇਲ ਇਨ ਬੈਲਟ ਵੋਟਿੰਗ ਸ਼ੁਰੂ ਹੋ ਚੁੱਕੀ ਹੈ ਬਟ ਮੈਂ ਜਾ ਕੇ ਵੋਟ ਪਾ ਕੇ ਆਉਣੀ ਹੈ ਕਿਉਂਕਿ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਮੇਰੀ ਵੋਟ ਕਾਊਂਟ ਨਾ ਹੋਵੇ ਇਸ ਚੱਕਰਾਂ 'ਚ ਕੋਰਟ ਦੇ ਚੱਕਰਾਂ 'ਚ ਪਾ ਦੇਣਾ ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਜੇ ਹੋ ਸਕੇ ਜਾ ਕੇ ਵੋਟ ਪਾ ਕੇ ਆਓ ਮਾਸਕ ਪਾ ਕੇ ਜਾਓ ਪੂਰੀ ਆਪਣੇ ਆਪ ਨੂੰ ਕਵਰ ਕਰਕੇ ਜਾਓ ਬਟ ਮੇਕ ਸ਼ੋਰ ਤੁਸੀਂ ਆਪ ਵੋਟ ਪਾ ਜਾਓ ਤੇ ਬਾਕੀ ਆਪਣੇ ਫੈਮਿਲੀ ਮੈਂਬਰਸ ਆਪਣੇ ਫਰੈਂਡਸ ਰਿਲੇਟਿਵਸ ਨੂੰ ਸਾਰਿਆਂ ਨੂੰ ਕਹੋ ਕਿ ਜਾ ਕੇ ਵੋਟ ਜ਼ਰੂਰ ਪਾ ਕੇ ਆਉਣੀ ਹੈ ਕਿਉਂਕਿ ਇਹ ਜਿਹੜਾ ਇਲੈਕਸ਼ਨ ਹੈ ਇਹ ਅਮੈਰੀਕਾ ਦੇ ਵਿੱਚ ਅਸੀਂ ਜੇ ਇਹ ਵਾਲਾ ਇਲੈਕਸ਼ਨ ਡੈਮੋਕਰੈਟਸ ਹਾਰ ਗਏ ਤਾਂ ਟਰੰਪ ਨੇ ਜੋ 4 ਸਾਲ 'ਚ ਕੀਤਾ ਹੈ ਉਦੋਂ ਤਾਂ ਉਹਨੂੰ ਫਿਰ ਵੀ ਹਾਲੇ ਪਤਾ ਨਹੀਂ ਸੀ ਜਦੋਂ ਉਹਨੇ ਸਟਾਰਟ ਕੀਤਾ ਕਿ ਉਹ ਕੀ ਕੁਛ ਕਰ ਸਕਦਾ ਪਾਵਰ ਦੇ ਵਿੱਚ ਪਰ ਹੁਣ ਉਹਨੂੰ ਪਤਾ ਹੈ ਉਹ ਕੀ ਕੁਛ ਕਰ ਸਕਦਾ ਫੰਡਾਮੈਂਟਲੀ ਦਿਸ ਕੰਟਰੀ ਵਿਲ ਚੇਂਜ ਮੈਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਹੈ ਕਿ ਜਿਹੜੇ ਆਪਾਂ ਸਾਰੇ ਇਮੀਗ੍ਰੈਂਟ ਦੂਜੀਆਂ ਕੰਟਰੀਜ਼ ਤੋਂ ਆਏ ਹੋਏ ਜਿੱਥੇ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਕਿਵੇਂ ਇਲੈਕਸ਼ਨ ਹੁੰਦੇ ਆ ਮੋਦੀ ਸਾਹਿਬ ਪਿਛਲੇ 6 ਸਾਲਾਂ 'ਚ ਜਿਵੇਂ ਉੱਥੇ ਬੈਠੇ ਆ ਕੀ ਕੁਛ ਹੋ ਰਿਹਾ ਉੱਥੇ ਆਪਾਂ ਉਹੋ ਜਿਹਾ ਬਨਾਨਾ ਰਿਪਬਲਿਕ ਇੱਥੇ ਵੀ ਬਣਾਉਣ ਦੀ ਕਗਾਰ ਤੇ ਪਹੁੰਚ ਚੁੱਕੇ ਆ ਤੇ ਬਹੁਤ ਇੰਪੋਰਟੈਂਟ ਹੈ ਕਿ ਸਾਰੇ ਇਸ ਵਾਰ ਜਾ ਕੇ ਵੋਟ ਜ਼ਰੂਰ ਕਰਨ ਜੀ ਇੰਦਰਜੀਤ ਜੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਐਜ਼ ਅ ਸਪੋਰਟਰ ਆਫ ਟਰੰਪ ਜਦ ਤੁਸੀਂ ਇਹ ਗੱਲ ਸੁਣਦੇ ਹੋ ਕਿ ਉਹ ਇਹ ਕਹਿੰਦੇ ਕਿ ਬਈ ਮੈਂ ਕੰਸੀਡ ਨਹੀਂ ਕਰਾਂਗਾ ਜਾਂ ਅਗਰ ਮੈਂ ਹਾਰਦਾਂ ਤਾਂ ਦਿਸ ਵੋਟ ਆਫ ਫਰੋਡ ਔਰ ਸਮਥਿੰਗ ਜਾਂ ਬੜੀ ਐਕਸਪਲਿਸਿਟਲੀ ਨਹੀਂ ਕਹਿੰਦੇ ਕਿ ਮੈਂ ਪਾਵਰ ਆਫ ਟ੍ਰਾਂਸਫਰ ਕਰਾਂਗਾ ਤੁਸੀਂ ਬਿਫੋਰ ਬੀਂਗ ਅ ਰਿਪਬਲਿਕਨ ਔਰ ਬਿਫੋਰ ਬੀਂਗ ਅ ਟਰੰਪ ਸਪੋਰਟਰ ਯੂ ਆਰ ਅ ਪ੍ਰਾਊਡ ਅਮੈਰੀਕਨ ਸਿਟੀਜ਼ਨ ਆਈ ਹੋਪ ਯੂ ਬਿਲੀਵ ਇਨ ਯੂ ਨੋ ਦ ਡੈਮੋਕ੍ਰੈਟਿਕ ਸਿਸਟਮ ਆਫ ਦਿਸ ਕੰਟਰੀ ਤੁਸੀਂ ਹਾਊ ਡੂ ਯੂ ਰਿਐਕਟ ਟੂ ਦੈਟ ਤੁਹਾਡਾ ਕੈਸੇ ਰਿਐਕਸ਼ਨ ਹੁੰਦਾ ਉਸ ਪਹਿਲੀ ਗੱਲ ਤਾਂ ਇਹ ਹੈ ਜੋ ਪਰਵੇਜ਼ ਹੋਣੀ ਕਿਹਾ ਹੈਗਾ ਵੀ ਆਪ ਜਾ ਕੇ ਵੋਟ ਪਰਵਾਜ਼ ਸੌਰੀ ਓ ਆਈ ਕੰਸੈਂਟ ਐਂਡ ਆਈ ਐਗਰੀ ਵਿਦ ਯੂ ਟੋਟਲੀ ਜੇ ਤੁਸੀਂ ਆਪ ਵੋਟ ਜਾ ਕੇ ਪਾ ਸਕਦੇ ਹਾਂ ਆਪ ਜਾ ਕੇ ਉੱਥੇ ਡਿਲੀਵਰ ਕਰੋ ਜੀ ਉਹ ਆਪਣੇ ਵੱਲੋਂ ਆਪਣੀ ਪਰਸਨਲ ਸ਼ੋਰਿਟੀ ਕਰੋ ਵੀ ਅਸੀਂ ਵੋਟ ਪਾਈ ਹੈ ਅਤੇ ਉਹ ਬੇਸਿਕਲੀ ਗੇਣ ਹੋਵੇਗੀ ਦੂਸਰਾ ਜਿਹੜਾ ਤੁਸੀਂ ਪੁੱਛਦੇ ਹਾਂ ਵੀ ਉਹਨੇ ਇਹ ਡਾਇਰੈਕਟਲੀ ਨਹੀਂ ਕਿਹਾ ਵੀ ਮੈਂ ਐਕਸੈਪਟ ਨਹੀਂ ਕਰਾਂਗਾ ਆਈ ਅਗਰੀ ਇੱਥੇ ਦਾ ਇੱਕ ਪ੍ਰਿੰਸੀਪਲ ਹੈਗਾ ਇਨਸੈਂਟ ਅੰਟਿਲ ਪ੍ਰੂਵਨ ਗਿਲਟੀ ਐਲੀਗੇਸ਼ਨ ਲੱਗੀ ਜਾ ਰਹੇ ਨੇ ਵੀ ਉਹ ਨਹੀਂ ਕੰਸੀਡ ਕਰੇਗਾ ਉਹ ਐਕਸੈਪਟ ਨਹੀਂ ਕਰੇਗਾ ਟ੍ਰਾਂਸਫਰ ਆਫ ਪਾਵਰ ਨਹੀਂ ਹੋਏਗਾ ਲੇਕਿਨ ਦੇਰ ਇਜ਼ ਨੋ ਕਮਿਟਡ ਐਵੀਡੈਂਸ ਟੂ ਦੈਟ ਵੀ ਹੈਵ ਟੂ ਵੇਟ ਅੰਟਿਲ ਜਨਵਰੀ 20th ਕਿਸ ਤਰ੍ਹਾਂ ਪਾਵਰ ਟ੍ਰਾਂਸਫਰ ਹੁੰਦਾ ਕਿ ਨਹੀਂ ਹੁੰਦਾ ਪਹਿਲੀ ਐਗਜ਼ਾਮਪਲ ਜਿਹੜੀ ਹੈ ਡੈਮੋਕਰੈਟਸ ਦੀ ਆ ਉਹ ਹਿਲਰੀ 'ਤੇ ਆ ਚੁੱਕੀ ਆ ਜਿਹੜੀ ਇਲੈਕਸ਼ਨ 'ਤੇ ਪਹਿਲਾਂ ਧਮਕੀਆਂ ਦੇ ਰਹੀ ਸੀ ਉਹੀ ਇਲੈਕਸ਼ਨ ਨਾਈਟ 'ਤੇ ਕੰਸੀਡ ਨਹੀਂ ਸੀ ਕਰ ਰਹੀ ਦੂਸਰਾ ਜੇ ਆਪਾਂ ਹੁਣ ਇਸ ਸਾਲ 'ਤੇ ਆਉਂਦੇ ਹਾਂ ਜ਼ਰੂਰ ਜਿਹੜੀ ਵੋਟਿੰਗ ਸਿਚੁਏਸ਼ਨ ਆ ਕੋਵਿਡ ਕਰਕੇ ਆ ਮੇਲ ਇਨ ਬੈਲਟਸ ਆ ਗਏ ਨੇ ਜਿਹੜੀ ਕੁਆਂਟਿਟੀ ਆਫ ਮੇਲ ਇਨ ਬੈਲਟਸ ਆਉਣੀ ਹੈ ਉਸ ਦੇ ਕਾਰਨ ਜਿਹੜੀ ਪਰਸਨਲ ਮੇਲ ਇਨ ਬੈਲਟਸ ਹੈਗੇ ਨੇ ਉਹ ਜ਼ਰੂਰ ਗਿਣ ਹੋਊਗੇ ਜਿਸ ਤਰ੍ਹਾਂ ਪ੍ਰੋਸੀਜਰ ਚੱਲਦਾ ਹੀ ਹੈ mail in ballots will not be counted within the next day or two oh count hone karke ohna nu process de vich lyaune vaste 4-5 din ta lagne hi hai fir ohdi jehdi challenge hoegi oh hun lap paini hai chahe aapa kise vi tarah manniye dona sides ne challenge karni hai jo 2000 de vich hoya si hanging chads pregnant chads oh drama baaji hun fir honi hai you like it or you disagree with it or you agree with it that's going to happen Inderjit but Trump has directly not said he's not going to transfer power Inderjit ji the process will take place the constitution will come into play everything will happen but 95% of the public agree maybe doesn't agree but there is a certain belief that this process is going to go to the court stuff it's going to go through the legal challenges as far as democracy is concerned America is not a democracy America is a republic because if it was a democracy then states like New York and California would decide the future of America and that is not right ਇੰਦਰਜੀਤ ਜੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਇਹ 5-7 ਦਿਨ ਲੱਗਦੇ ਨੇ ਸਭ ਨੂੰ ਇਸ ਗੱਲ ਦਾ ਪਤਾ ਹੈ ਔਰ ਇਹ ਮੈਟਰ ਕੋਰਟ ਵੀ ਜਾਣਾ ਹੈ
इस सरकमस्टेंस विच ईवन मोर इंपोर्टेंट हो जाता है कि ये जब प्रेजिडेंट ट्रंप एक नैशनल स्टेज पर यह गल कह तो मना कर देंगे कि यू नो क्लीयरली कि भी मैं उसको कंसीड करांगा तो तुहाडे जिहड़े तुहाडे वॉइस ऑफ द पीपल वॉइस ऑफ योर लीडर्स द रिपब्लिकन पार्टी उन्होंने एक क्लीयर मैसेज एक एग्जैक्टिव जो एक पावर ग्रैब करने की कोशिश कर रहा है देने की लोड़ है इस वेले कि भाई ये चीज़ एक्सैप्ट नहीं की जाएगी 20 जनवरी जब सारी भाजड़ पेगी and then they will take some steps. I don't know how wise is what you're saying, especially jab ek debate stage to bol de stand by to militias super white supremacists. Parvaz ji ki koge, is President Trump getting the right message from the Republican Party ki agar tusi edan di koi you know harkat karde ho then we'll stand against you? देखो जी, रिपब्लिकन पार्टी का की स्टैंड है, ये तो प्रेजिडेंट ट्रंप आराम नाल पिछले 4 साल देख चुके हैं जी। इन्ने हर और लैक ऑफ रोज ही कोई ना कोई स्कैंडल जी, या एग्जैक्टली मतलब रोज ही कोई ना कोई स्कैंडल हो रहा है जी, हर तरह की करप्शन हो रही है, तो उन्होंने यह जे बयान आ रहे हैं जेड़े मतलब तुसी कंसीव नहीं कर सकते कि एक प्रेजिडेंट यह जी गल बोल सकता है। पर रिपब्लिकन पार्टी हैज नॉट बीन अ चेक ऑन हिम, उन्होंने कदे उहदी गल नूं क्या ही नहीं कि भाई ये गल गलत है, ये गल नहीं कहनी चाहिए। मतलब आप पिछले 4 साल का देख लिए, एडे स्कैंडल हुए है कि मतलब काउंटिंग होनी बंद हो चुकी है। मैकोनल जेडे विच मैकोनल है, उन्होंने तो 1 पॉइंट एजेंडा है कि उन्होंने तो कोर्ट भरने हैं, उस तो बाद उन्होंने होर कुछ नहीं चाहिए। असेंशली जो किसी का यह जे एजेंडे लोग कम कर, बाकी जेडे देख रहे हैं वह देख रहे हैं कि असी जे कुछ बोलता तो साडा सेनेटर फ्लेक वर्गा हाल ना हो जाए। जिन्हें सेनेटर फ्लेक ने कोई जबान चक्की सी कि जो ट्रंप कह रहे हैं सारी गल्लां सच नहीं हैगियां ते गलत गल्लां, ते मैं उहदे खिलाफ बोलना है, ते उन्हां दे खिलाफ जो रिपब्लिकन पार्टी ने किया वो आपां सारयां नूं पता है कि किवें उहदी बंदे दी क्रेडिबिलिटी डिस्ट्रॉय कीती। परवाज जी, दैट इज व्हाट रिपब्लिकन पार्टी हैज बिकम। दे आर जस्ट एक्टिंग ऑन बिहाफ ऑफ डोनाल्ड ट्रंप। परवाज जी, असी इस गल ते होर गल करांगे एक छोटी जी ब्रेक दे बाद। तुसी वेखदे रहो द वे फॉरवर्ड। द वे फॉरवर्ड इज तुहाडा फिर तो स्वागत है, मैं तुहाडा होस्ट हरजोत सिंह। इंद्रजीत जी, असी ये साडा लास्ट सैगमेंट है, क्विक तुहाडे तो कुछ रिस्पोंसिस चाहांगे। प्रेजिडेंट ट्रंप ने वाइट सुप्रीमेसी नू डिनाउंस करन तो मना किया ऑन अ नैशनल स्टेज, ही सैड स्टैंड बैक स्टैंड बाय, किवें वेखदे हो? एक्चुअली पहले अपने परवाज होनी जो क्या हैगा सैनेटर फ्लेक बारे जी, अपने तुलसी गैबर्ड का तुसी की समझोगे पे उन्हें डिबेट ते नहीं बुलाया गया, उन्हें आइसोलेट किया गया, इज दैट एनी डिफरेंट? बिकॉज शी वुड नॉट सपोर्ट, because she wanted to go through to the end. That is a political difference. Tulsi Gabbard is sidelined until the next 4 years. So Senator Flake, he didn't want to run anyway, but he got sidelined, so what? These are political disagreements. If me and Harjot or something falls out, maybe he won't invite me again. That's just part of the process. The piece of it is, when we ask all these situations, stand back and everything else, gee, Trump is out there trying to run a country. We are not. When we run our households, we run it our way. Trump has got to run the country. He's got to run it as a strong candidate. He's got to run it as a strong person. Going back to this, ohne defeat ni mannani, ohne aa ni karna, go to WWE. Doe wrestlers aunde ne, kehda kehnda pe main haar maan laanga? Koi nahi manda. This is a debate. They're going to fight to the end. Inderjit ji, koi nahi haarega, koi nahi haar mannega, jinna chik thalle nahi digda. Now saand hai te oh WWE fake hundi hai wrestling. Ede vich oh decide kar rahe future of the country. Tusi ke example dein. So he's going to win and he's going to decide the future. And he's got people like me who support him. On the other side, Biden's got people like you who support him. Inderjit ji, what either one of them is going to say, I accept defeat. I want him to govern. He should start governing at least for the last month. He is governing. He is doing what this country needs. 210,000 Americans are dead.
Who's responsible because of what? For all those deaths? That's not his fault. Or really? Yes. Constantly, from the very beginning, he has actually check out Cuomo. How many sick COVID people did Cuomo send to those senior homes? Was that justified? No. Many of those people have died because people like Cuomo screwed it up. Do you know that? Cuomo does not run this country. Cuomo runs New York, and the numbers that people died are coming from there. So, no, Cuomo doesn't run the country. But Cuomo made the decisions back in the early days of putting COVID-positive people in senior homes. There is a black lady on camera, on TV, crying because her husband died because of that. Yes, time out. Do you know that President Trump runs the country and Cuomo does not run the country? He sent those hospitals. He sent one to New York, one to California. Did they actually get used? Remember all the drama and the series that were happening before that? परवाज जी इंद्रजीत जी मैं सुनो मेरी गल नहीं नहीं परवाज जी तुसी मेरी गल सुनो पहले परवाज जी लेट्स गो बैक देखो ए ना आई डोंट नो दिस इज केलियन कॉनवे यू नो स्कूल ऑफ आंसरिंग क्वेश्चंस अपा पंट कर गए किधरे होर ले गए माय सिंपल क्वेश्चन वाज President Trump refused to denounce supremacy. In one word, Inderjit ji, how do you look at that? He has not refused to denounce it. He has denounced it. He's on video denouncing white supremacy. The thing is, has Biden denounced KKK? Biden, in his own words, back in the 70s, said he does not want his kids educated in a racial jungle. Has he actually said sorry for that? When I talk to the Democrats on that issue, they turn around and say, oh, honta badal gaya. Has sure. he verbally Parvazi, come out? How do you answer? Hold on. Harris actually challenged him on that with the school bus issue in the debates. He never answered that then. Harris and Biden are now buddy-buddy, fine. But Harris brought that issue up because she was that little girl on the school bus that Biden opposed. Biden has not got over his racism yet. Parvaz ji, that's a fair point. And you don't vote for me. Parvaz ji, what's your response to that? ਐਕਚੁਅਲੀ ਮੈਂ ਤੁਹਾਡੇ ਓਰੀਜਨਲ ਕੁਐਸਚਨ ਨੂੰ ਆਨਸਰ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਕਿਹਾ ਸਟੈਂਡ ਬਾਏ ਸਟੈਂਡ ਬੈਕ ਜੀ ਬਿਲਕੁਲ ਵੀ ਸਰਪ੍ਰਾਈਜ਼ ਨਹੀਂ ਸੀਗਾ ਕਿਉਂਕਿ ਇਹ ਪੈਟਰਨ ਹੈ ਇਹ ਤਾਂ ਉਹਨਾਂ ਨੇ ਕੇਕੇਕੇ ਦੇ ਤੋਂ ਸ਼ੁਰੂ ਤੋਂ ਸਪੋਰਟ ਕਰ ਰਹੇ ਆ ਰਹੇ ਆ ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਜਿਹੜੇ ਵੀ ਲੋਕ ਮੈਨੂੰ ਸਪੋਰਟ ਕਰਨਗੇ ਮੇਰੇ ਮੈਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ ਮੈਂ ਉਹਨਾਂ ਦੀ ਸਪੋਰਟ ਲਊਂਗਾ ਇਹ ਤਾਂ ਉਹਨਾਂ ਨੇ ਸਟਾਰਟ ਤੋਂ ਕਿਹਾ So there is no issue there. Mainu pata si ki he's been a racist. It's just that it was on a national stage. Te lokan baki sare lokan ne vi sunya. So it was not surprising. Jis tak aap Biden di gal karange, jehda inna ne eh gal kahi hai ke Biden da bayan hai, inu na solve karne layi bahut simple problem solve karne layi bahut easy solution hai. Tusi na ik Google hai, Google de vich search karo exact oh statement. Ode vich thanu ohdi puri gal pata lag jugi oh kede tareeke naal kahi gayi si, kedi gal te kahi gayi si. ਇਹ ਜਿਹੜਾ ਰਾਈਟ ਵਿੰਗ ਪ੍ਰੋਪਾਗੈਂਡਾ ਹੈਗਾ ਨਾ ਜੀ ਇਹ ਹੈਰਾਨੀ ਵਾਲੀ ਗੱਲ ਹੈ ਕਿ ਬਾਈਡਨ ਰੇਸਿਸਟ ਹੈਗਾ ਕਿ ਨਹੀਂ ਮੈਨੂੰ 1977 ਤੇ ਜਾਣ ਦੀ ਲੋੜ ਨਹੀਂ ਹੈਗਾ ਹੀ ਵਾਸ ਦ ਵਾਈਸ ਪ੍ਰੈਜ਼ੀਡੈਂਟ ਆਫ ਦਿਸ ਕੰਟਰੀ ਮਤਲਬ 2008 to 2016 ਹਾਊ ਹੀ ਵਾਸ ਇਨ ਵੈਨ ਹੀ ਵਾਸ ਇਨ ਦੀ ਆਫਿਸ ਸੋ ਇਟ ਇਜ਼ ਨਾਟ ਸਮਥਿੰਗ ਦੈਟ ਆਈ ਹੈਵ ਟੂ ਗੋ ਬੈਕ ਟੂ ਯੈਸ ਹੀ ਵਾਸ ਇਨ ਦੀ ਆਫਿਸ ਟੂ ਮੀਟ ਐਨ ਇੰਡੀਅਨ ਹੀ ਹੈਡ ਟੂ ਗੋ ਟੂ 7-11 ਪ੍ਰਧਾਨ ਜੀ ਮੇਰੀ ਗੱਲ ਕੰਪਲੀਟ ਹੋਣ ਲੈਣ ਦੇ ਕਰੋ ਵਿੱਚ ਤੁਸੀਂ ਬ੍ਰੇਨ ਟੋਕੀ ਜਾਂਦੇ ਹੋ ਮਤਲਬ ਇਹੀ ਗੱਲ ਤੁਸੀਂ ਟਰੰਪ ਤੋਂ ਸਿੱਖੀ ਹੈ ਇਹੀ ਤੁਸੀਂ ਪ੍ਰੈਸ ਤੋਂ ਸਿੱਖੀ ਹੈ ਗੱਲ ਸੁਣ ਲਓ ਪਹਿਲਾਂ ਜਿਹੜਾ ਤੁਸੀਂ ਗੱਲ ਕਹੀਏ ਇਹਨੂੰ ਤੁਸੀਂ ਗੂਗਲ ਤੇ ਲਿਖੋ ਉਹਦੇ ਵਿੱਚ ਤੁਹਾਨੂੰ ਸਾਰੀ ਅਰੇ ਉਹ ਗੱਲ ਗੂਗਲ ਤੇ ਹੈਗੀ ਆ ਬਾਰ ਬਾਰ ਕੱਢਣ ਦੀ ਜ਼ਰੂਰ ਨਹੀਂ ਤੁਸੀਂ ਵੀ ਕੱਢ ਲਓ ਤੁਸੀਂ ਵੀ ਲੈ ਆਓ ਉੱਥੇ ਹੀ ਕਹਿ ਰਹੇ ਹਾਂ ਉੱਥੇ ਹੀ ਕਹਿ ਰਹੇ ਹਾਂ ਕਾਸ਼ ਮੈਂ ਇੱਥੇ ਤੁਹਾਨੂੰ ਪ੍ਰੋਜੈਕਟ ਕਰਕੇ ਦਿਖਾ ਦਿੰਦਾ ਐਨੀਵੇਜ਼ ਤੁਸੀਂ ਇਹ ਗੱਲ ਸੁਣੋ ਮੇਨ ਮੁੱਦਾ ਇਹ ਹੈ ਬਾਈਡਨ ਦਾ ਜਿਹੜਾ ਕੈਰੈਕਟਰ ਹੈ ਨਾ ਜੀ ਉਹ ਆਪਣੇ ਸਾਹਮਣੇ ਇੰਨੇ ਸਾਲਾਂ ਤੋਂ ਹੈਗਾ ਇਨ ਫੈਕਟ ਬਾਈਡਨ ਕਿਵੇਂ ਆਫਿਸ ਦੇ ਵਿੱਚ ਹੋਊਗਾ 2008 ਤੋਂ ਲੈ ਕੇ 2016 ਦੇ ਵਿੱਚ ਆਪਾਂ ਉਹ ਦੇਖਿਆ ਇਹ ਕੋਈ ਨਵਾਂ ਬੰਦਾ ਤਾਂ ਹੈ ਨਹੀਂ ਜਿਹਨੂੰ ਜਿਹੜਾ ਪਹਿਲੀ ਵਾਰੀ ਆਇਆ ਤਾਂ 2008 ਤੋਂ ਲੈ ਕੇ 2016 ਦੇ ਵਿੱਚ 1977 ਵਾਲੀ ਗੱਲ ਨਹੀਂ ਆਈ ਹੁਣ ਜਦੋਂ ਟਰੰਪ ਸਾਹਿਬ ਆਇਆ ਤੇ ਇਹ ਗੱਲਾਂ ਆ ਰਹੀਆਂ ਆਉਣਗੀਆਂ ਕਿਉਂਕਿ ਉਹਨਾਂ ਕੋਲ ਹੋਰ ਕੋਈ ਗੱਲ ਹੀ ਹੈ ਨਹੀਂ ਕਰਨ ਵਾਲੀ ਤੁਸੀਂ ਇਹ ਦੇਖੋ ਕਿ ਇੱਕ ਜਿਹੜਾ ਪ੍ਰੈਜ਼ੀਡੈਂਟ ਹੈ ਨਾ ਉਹਦੀ ਮੇਨ ਰਿਸਪੋਂਸੀਬਿਲਟੀ ਹੁੰਦੀ ਹੈ ਆਪਣੇ ਕੰਟਰੀਮੈਨ ਦੀ ਸੇਫਟੀ ਜੀ ਦੈਟ ਇਜ਼ ਦਾ ਫੰਡਾਮੈਂਟਲ ਡਿਊਟੀ ਐਂਡ ਫੋਰ ਦੈਟ ਹੀ ਇਜ਼ ਟ੍ਰੇਲਡ ਮਿਸਰੇਬਲੀ ਮਤਲਬ
एक महीना रह गया इलेक्शन नूं, है ना, जे ट्रंप एक्चुअली जितना चाहते हैं ऑल ही हैज टू डू इज स्टार्ट सेइंग मास्क पाने शुरू करो, बहुत जरूरी है एटलीस्ट, जे जे इनफैक्ट इलेक्शन जितने लोग तो बचा लोगे, मतलब तुसी मेरी गल सुनो, अपने ना फ्रेंड्स फैमिली नूं जिहड़े विस्कॉन्सिन च इस वेले हैगे उन्हां नाल गल करके देखो कि विस्कॉन्सिन दे विच इस वक्त की हाल है, मतलब प्रेजिडेंट ट्रंप नूं तां फ्लाई करके उन्हां नूं तां सारी हैल्थ केयर मिल जाती है, पर विस्कॉन्सिन दे हॉस्पिटल दे विच कोरोना वायरस की पीक चल रही है इस वेले, जिथे लोग हॉलवेज दे विच ने, इट इज नॉट, इट इज समथिंग दैट द डॉक्टर्स आर ऑलरेडी टॉकिंग अबाउट, देखो सो वी ऑलरेडी हैव अ पीक, वी हैव स्टिल नॉट गॉटन आउट ऑफ द फर्स्ट वेव। परवाज जी इंदरजीत जी का हासा दिखांदा है, परवाज जी एक मिनट बोलना चाहता है, बहुत जरूरी है, एक मिनट बोलना चाहता है जी, आप जो लोग ना इमिग्रेंट्स जी, अपने को एक पावर है, पता की है पावर जी, वी हैव सीन द वर्ल्ड, वी हैव फ्रेंड्स एंड फैमिली अराउंड द वर्ल्ड, ऑल यू हैव टू डू इज ask friends and family in Canada utthe unhne kivein handle kita hai apne arge log ne ji utthe government ne kis tarah unhnu support kita hai utthe unhne actually summer enjoy kiti hai ji utthe log bahar ja sakde sige toronto de vich tusi jithe marzi puch lo utthe second wave hon aani shuru hui hai dwara sariyan jinniyan cheezan apan continuously halle tak lad rahe hain march to leke hun tak apne kol eh vi nahi gall manni ja saki ke mask pa lo ਜਿਹੜੇ ਮਾਸਕ ਹਰ ਜਗ੍ਹਾ ਪਾਏ ਜਾਂਦੇ ਆ, ਮਤਲਬ ਸਾਰਿਆਂ ਦੇ ਘਰਾਂ 'ਚ ਮਾਸਕ ਹੁੰਦਾ, ਜੇ ਆਪਾਂ ਕੋਈ ਗੱਡੀ ਦਾ ਕੰਮ ਕਰ ਰਿਹਾ ਤਾਂ ਵੀ ਬੰਦਾ ਕਹਿੰਦਾ ਧੂੰਆਂ ਨਾ ਆ ਜਾਵੇ ਮਾਸਕ ਪਾ ਲਈਏ, ਕਿਤੇ ਆਪਾਂ ਜਾਂਦੇ ਉੱਥੇ ਮਾਸਕ ਤਾਂ ਇੰਨੇ ਨੋਰਮਲ ਚੀਜ਼ ਆ, ਉਹਨੂੰ ਪੋਲੀਟਿਸਾਈਜ਼ ਕੀਤਾ ਹੋਇਆ, ਐਂਡ ਪੀਪਲ ਇੰਟੈਲੀਜੈਂਟ ਪੀਪਲ ਹੈਵ ਸੀਨ ਦ ਵਰਲਡ ਹੂ ਆਰ ਬਿਹੇਵਿੰਗ ਲਾਈਕ ਦਿਸ, ਇਟ ਇਜ਼ ਰਿਡੀਕਲਸ। ਪ੍ਰਵਾਸ ਜੀ ਦੇਖੋ ਜਿਵੇਂ ਇੰਦਰਜੀਤ ਜੀ ਹਾਲੇ ਵੀ ਤੁਹਾਡੇ ਮਾਸਕ ਦੀ ਗੱਲ 'ਤੇ ਹੱਸ ਰਹੇ ਹਨ, ਇਸ ਤੋਂ ਇਹ ਸਾਹਮਣੇ ਜ਼ਾਹਿਰ ਹੁੰਦਾ ਕਿ ਹਾਲੇ ਵੀ ਉਹਨਾਂ ਨੇ ਐਕਸੈਪਟ ਨਹੀਂ ਕੀਤਾ ਕਿ ਬਈ ਮਾਸਕ ਦੀ ਕੀ ਇੰਪੋਰਟੈਂਸ ਹੈ, ਔਰ ਉਹ ਜਿਹੜੀ ਗੱਲ ਹੈ ਉਹਨਾਂ ਨੂੰ ਡੈਮੋਕਰੇਟਸ ਤੋਂ ਸੁਣਨ ਦੀ ਲੋੜ ਨਹੀਂ ਹੈ, ਉਹਨਾਂ ਦੀ ਆਪਣੀ CDC ਸਾਰੇ ਡਾਕਟਰਸ ਸਾਰੇ ਸਾਇੰਟਿਸਟ ਜੋ ਕਹਿੰਦੇ ਪਏ ਉਹ ਉਸ ਨੂੰ ਨਹੀਂ ਮਰ ਰਹੇ, ਉਹਨਾਂ ਦੀ ਆਪਣੀ ਕੋਈ ਥਿਉਰੀ ਹੈ, ਆਈ ਡੋਂਟ ਨੋ ਇਹ ਥਿਉਰੀ ਕਿੱਥੋਂ ਆਉਂਦੀ ਹੈ ਕਿ ਬਈ ਮਾਸਕ ਜਿਹੜੀ ਹੈ ਉਹ ਕੋਈ ਬੜੀ ਇੰਪੋਰਟੈਂਟ ਚੀਜ਼ ਨਹੀਂ ਹੈ, ਇਹ ਸਾਡੀ ਲਿਬਰਟੀ ਦੇ ਉੱਪਰ ਅਟੈਕ ਹੈ। ਇੰਦਰਜੀਤ ਜੀ, ਆਈ ਡੋਂਟ ਨੋ ਵਟਸ ਦ ਥੋਟ ਬਿਹਾਈਂਡ, ਬਟ ਇਟਸ ਵੀ ਕੈਨ ਸੀ ਹੇਅਰ ਟੂਡੇ ਫਰੋਮ ਯੋਰ ਰਿਐਕਸ਼ਨ ਕਿ ਤੁਸੀਂ ਹਾਲੇ ਵੀ ਮਾਸਕ ਦੀ ਐਟਲੀਸਟ ਜਿਹੜੀ ਰਿਕਮੈਂਡੇਸ਼ਨ ਹੈ ਉਸਨੂੰ ਬਹੁਤ ਸੀਰੀਅਸ ਨਹੀਂ ਲੈ ਰਹੇ, ਡੂ ਯੂ ਡਿਨਾਈ? ਮਾਸਕ ਦੀ ਰਿਕਮੈਂਡੇਸ਼ਨ ਨੂੰ ਕੋਈ ਸੀਰੀਅਸ ਨਾਟ ਸੀਰੀਅਸ ਨਹੀਂ ਕਹਿੰਦਾ ਜੀ। ਜੋ ਕੇਸ that if Trump comes out and says tusi sare mask palo unhanu ek vari announce kar de to jit jayega, that's humorous, that is funny, that's a comedy line. Mask paane na paane individual rights hage ki nahi hage, that's a discussion, hun ta mahina hi reh gaya, right? We will get through this, we don't have to go to Canada, we don't have to go anywhere else. Jo disagreement hagi hai, that path forward tuhade program da hi naam hai America, the path forward, going forward in which direction? Do we go forward by killing the unborn? Do we go forward in all these multi-genders? Do we go forward in loss of freedom and liberties? Do we go forward in submitting to all these other nations? Inderjit ji, this guy has actually brought peace treaties between Israel and other countries which have been impossible to achieve in the last years. Inderjit ji, we have run out of time. So if you want to talk about American safety, Inderjit ji, safety is from strength and it is through peace. Inderjit ji, we will talk about that. And with the peace at hand, there is more safety in America. When you want to talk about the path forward, Inderjit ji, we have run out of time. Inderjit ji, tusi aap host ho, tusi aap ek popular program de host ho, tusi ਇਸ ਗੱਲ ਨੂੰ ਸਮਝਦੇ ਹੋ, ਟਾਈਮ ਦੀ ਲਿਮਿਟੇਸ਼ਨ ਨੂੰ ਸਮਝਦੇ ਹੋ। ਅਸੀਂ ਇਹ ਇੰਦਰਜੀਤ ਜੀ ਨੇ ਕੁਝ ਇੰਪੋਰਟੈਂਟ ਇਸ਼ੂਜ਼ ਰੇਜ਼ ਕੀਤੇ ਨੇ ਔਰ ਇਹਨਾਂ ਦੇ ਉੱਪਰ ਕਮਿਊਨਿਟੀਜ਼ ਦਾ ਕੀ ਯੂ ਨੋ ਵਿਊ ਪੁਆਇੰਟ ਹੈ ਉਸਦੇ ਬਾਰੇ ਅਸੀਂ ਗੱਲ ਕਰਾਂਗੇ। ਇਹ ਜਿਹੜੀ ਡਿਬੇਟ ਹੈ ਇਹ ਜਾਰੀ ਰਹੇਗੀ, ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ।